देख रहे हो जस टीवी, मैं हाँ केपी सिंह। रेफरेंडम 2020 ते पंजाब की सियासत तो लैके दिल्ली की सियासत तक पकी हुई है। इस सब दे विचाले विदेशों तक ये सारी जिहड़ी है मुहिम का रौला पिया होया। ये मुहिम मैं कहते विदेशों तो शुरू हुई है। इस ते सारे ने सवाल खड़े किए हैं पंजाब की सियासत विच। सुखपाल सिंह खहरा जो बयान देंदे आ इस तो बाद सियासत होर पक जाती है की है। ये जरूरी नहीं कि इस पैनल दे विच मौजूद सारे पैनलिस्ट दे नाल जस पंजाबी, जस टीवी, जस ब्रॉडकास्टिंग सहमत होवे, पर इन्हां दे विचार लैने जरूरी है कि रेफरेंडम ते जे राजनीति करदे है कि है तो इस राजनीति का मकसद है कि है। इस करके सवाल पूछा कि रेफरेंडम ते राजनीति का 2020 आई बहस क्यों कर रहे हैं? आई बहस इस करके कर रहे हैं क्योंकि रेफरेंडम ते राजनीति पकती जा रही है। रेफरेंडम 2020 का मुद्दा पकता जा रहा है। अमरीका गर्म ख्यालिया ने मुजहरा किया। कैप्टन ते बिट्टू मुजहरे दौरान धमकी मिली सी। गुरपतवंत पन्नू ने मुजहरे की अगवाई की सी। मुजहरे ते भारत सियासी बयानबाजी तेज हो गई है। रेफरेंडम ते विरोधी धिर के आगू सुखपाल सिंह खहरा ते पक्ष पूर्ण के इल्जाम लगे हैं। खहरा के बयान से अकाली दल ने मोर्चा खोलिया। आप तो स्टैंड स्पष्ट करने की मांग चुकी गई है। मुख्यमंत्री कैप्टन अमरिंदर सिंह ते खहरा विचाले ट्विटर वार शुरू हुई। तस्वीर शेयर की एक दूजे ने। इस तो बाद सियासत होर पाकी। आम आदमी पार्टी ने खहरा के बयान तो खुद को वक कर लिया। कहते स्पष्टीकरण मंगा कि इतने भी आम आदमी पार्टी के विचाले एक लकीर खिंची गई है। विदेशों जोड़ की मांग से रोक मुमकिन नहीं। सुखपाल सिंह खहरा दोहरा रहे हैं कैप्टन का बयान रेफरेंडम कुछ नहीं, कुछ लोगों ने पाया रौला। कैप्टन ने यह भी कहा कि लोड़ पैन से खहरा के बयान से होगी कानूनी कार्रवाई। सियासत की कहती है पहला सुन लिए। आ मेरे को मेमोरेंडम है जिहड़ा 1992 दे अप्रैल च 1992 दे अप्रैल विच किनू दिता गया? यूएनओ दे विजिटिंग सैक्रेटरी जनरल सीगे मिस्टर बोथरस बोथरस घाली। अकाली दल दे लीडरशिप सिमरजीत सिंह मान की अगवाई दे विच एक मेमोरेंडम गया ते उहदे विच सरदार प्रकाश सिंह बादल सिग्नेटरी सीगे। ये मेमोरेंडम की कहिंदा सीगा और इंडिया दे प्रेजिडेंट नूं नहीं दे रहे सीगे, यूएनओ दे विजिटिंग सैक्रेटरी जनरल नूं दे रहे सीगे। की कहिंदे सीगे कि सिखां नूं राइट टू सैल्फ डिटरमिनेशन चाहिदा वा। जो 2020 दा है रेफरेंडम वो बादल साहब ने 1992 च गल कहती सीगी। मैं अपनी तिथि खहरा साहब की तिथि स्पष्ट करदा कि असी रेफरेंडम 2020 नूं वोट कास्ट नहीं करना। असी भारत की एकता ते अखंडता वास्ते वचनबद्ध हां, पर 2020 रेफरेंडम नूं लियाउण पिछे कारण ते उहदी जड़ की हैगी है, अज इस गल दा सानूं बरीकी दे नाल विश्लेषण करन दी जरूरत आ। मैं जिहड़े आम आदमी पार्टी दे अंदर लोग बैठे आ वो बिना सोचे समझे बिना गलबात तो अकाली ते कांग्रेसी ने तो सानूं टारगेट ते लैणे। जिहड़े अंदर आम आदमी पार्टी दे विच लोग बैठे आ ते वह भी बिना कोई सोचे समझे बिना किसी गलबात तो बेतुके बयान दे जान, सो ये शोभा नहीं दिंदा। दोस्त विपक्ष के नेता खहरा साहब के खिलाफ क्या पंजाब सरकार वापस आने के बाद कोई कार्रवाई करेगी? इंडिया में ही खहरा, खहरा इंडिया में ही है। द क्वेश्चन इज वेरी सिंपल। आई विल गो इनटू दिस इशू एज टू मिस्टर केजरीवाल, मिस्टर खहरा स्टेटमेंट व्हिच इज डिनाइंग नाउ। आई विल फाइंड आउट इफ देयर इज एनीथिंग लेजिटिमेट देयर, वी विल रजिस्टर केस। ये कदे नहीं बर्दाश्त करांगे कि ये कुछ अपने लीडर हु आर इलेक्टेड पीपल ऑफ पंजाब वो बोली बोलणगे पंजाब नू ब्रेक करन दी, हिंदुस्तान नू ब्रेक करन दी। की वो पंजाब दे हिंदुस्तान दे हितैषी? अज मेरा केजरीवाल साहब नू स्पष्ट सवाल है कि तुसी इधर खलोते हो, यूनाइटेड इंडिया नाल खलोते हो कि तुसी ये जो खहरा साहब जो बोलते हो उस गल नाल खलोते हो जिहड़ा हिंदुस्तान नू तोड़न की साजिश ने ISI की साजिश च हाँ च हाँ मिलाउण दा काम कर रहे। कैप्टन साहब ने और जाखड़ साहब ने उसके खिलाफ मान, मैं कैप्टन साहब के बयान का पूरी तरह समर्थन करता। जाखड़ साहब ने भी यही गल कही, असी हसदा वसदा पंजाब चाहते, असी अपने हाथ फूकी है पहला। मैं जाखड़ साहब का भी पूरी तरह समर्थन। सवाल एक पूछा के कि रेफरेंडम नूं रेड़का साबित करन च मसरूफ सियासत की कन्फ्यूजर की है। इस सवाल से बहस करांगे। खास पैनल साडा मौजूद हैगा, उन्हां तुहाडा तारुफ करा रहे हैं। हरचंद सिंह बाट सीनियर वकील के तौर पर साडा मौजूद रहेंगे। लंबा तजर्बा हैगा इन्हों का, तो इन्हों समझ की कोशिश करा कि जी कानूनी प्रक्रिया इस पूरे मामले की होंगी है। बाट साहब थोड़ा बहुत स्वागत है। बूटा सिंह बराकी आम आदमी पार्टी तो ने, हरदीप सिंह किंकरा
ਕਾਂਗਰਸ ਤੋਂ ਨੇ ਅਤੇ ਹਰਜੀਤ ਸਿੰਘ ਗਰੇਵਾਲ ਭਾਰਤੀ ਜਨਤਾ ਪਾਰਟੀ ਤੋਂ ਨੇ, ਨਰਦੇਵ ਸਿੰਘ ਆਕੜੀ ਸ਼੍ਰੋਮਣੀ ਅਕਾਲੀ ਦਲ ਤੋਂ ਨੇ। ਸਾਰੇ ਮਹਿਮਾਨਾਂ ਦਾ ਬਹੁਤ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਲ ਬੂਟਾ ਸਿੰਘ ਬਰਾਕੀ, ਜ਼ਾਹਿਰ ਜੀ ਗੱਲ ਆ ਤੁਹਾਡੇ ਕੋਲ ਹੋਵੇਗਾ। ਬੂਟਾ ਸਿੰਘ ਬਰਾਕੀ, ਯੂ ਟਰਨ ਲਿੱਤਾ ਤੁਸੀਂ ਇਸ ਬਿਆਨ ਤੋਂ? ਨਹੀਂ, ਕੇ ਪੀ ਸਿੰਘ ਜੀ ਕੋਈ ਯੂ ਟਰਨ ਨਹੀਂ ਲਿੱਤਾ। ਪ੍ਰਿੰਟ ਮੀਡੀਆ ਦੇ ਵਿੱਚ ਉਹ ਸਾਰੀਆਂ ਰਿਕਾਰਡਿੰਗਸ ਹੈਗੀਆਂ, ਤੁਸੀਂ ਚੈੱਕ ਵੀ ਕਰ ਸਕਦੇ ਹੋ, ਪਲੇ ਵੀ ਕਰ ਸਕਦੇ ਹੋ। ਕਿਤੇ ਵੀ ਉਹਨਾਂ ਨੇ ਡਾਇਰੈਕਟਲੀ ਉਹਦੀ ਹਮਾਇਤ ਨਹੀਂ ਕੀਤੀ। ਇੱਕ ਪ੍ਰਿੰਟ ਮੀਡੀਆ ਦੇ ਅਖਬਾਰ ਵਿੱਚ ਆਉਣ ਤੋਂ ਬਾਅਦ ਇਹ ਜਿਹੜਾ ਇੱਕ ਮੁੱਦਾ ਸੀਗਾ, ਇਹ ਸਿਆਸੀ ਪਾਰਟੀ ਮੀਡੀਆ ਨੇ ਗਲਤ ਛਾਪਤਾ। ਬਿਲਕੁਲ, ਇੱਕ ਪ੍ਰਿੰਟ ਮੀਡੀਆ ਨੇ ਉਹ ਨਿਊਜ਼ ਗਲਤ ਛਾਪਤੀ, ਜਿਹਦੇ ਕਰਕੇ ਸਾਰਾ। ਕੀ ਕਰੋਗੇ ਹੁਣ ਤੁਸੀਂ ਉਸ ਪ੍ਰਿੰਟ ਮੀਡੀਆ ਦੇ ਖਿਲਾਫ? ਉਹ ਤਾਂ ਖਹਿਰਾ ਸਾਹਿਬ ਕਰਨਗੇ ਜੀ, ਜਿਹੜਾ ਵੀ ਕੁਝ ਕਰਨਾ ਵਾ। ਉਹਨਾਂ ਨੇ ਵੱਖ ਹੋ ਗਿਆ? ਨਹੀਂ, ਵੱਖ ਨਹੀਂ ਹੋਈ। ਦੇਖੋ, ਜਦੋਂ ਕਰਨ ਕਰਾਉਣ ਦੀ ਗੱਲ ਹੁੰਦੀ ਆ, ਉਹ ਇੰਡੀਵਿਜੂਅਲ ਦਾ ਮੈਟਰ ਵੀ ਆ ਜਾਂਦਾ ਵਾ। ਉਹਨਾਂ ਨੇ ਉਹਦੇ ਚੀਫ ਐਡੀਟਰ ਨਾਲ ਗੱਲ ਵੀ ਕੀਤੀ ਆ, ਅਤੇ ਉਦੋਂ ਬਾਅਦ ਉਹਨਾਂ ਨੇ ਐਜ਼ ਪਰ ਮਾਈ ਨੌਲੇਜ ਉਹਨਾਂ ਦਾ ਵੀ ਸਪਸ਼ਟੀਕਰਨ ਜਿਹੜਾ ਹੈਗਾ ਵਾ ਖਹਿਰਾ ਸਾਹਿਬ ਦਾ ਵੀ, ਉਹ ਬਕਾਇਦਾ ਛਾਪਿਆ ਵਾ। 15 ਤਰੀਕ ਨੂੰ ਪਹਿਲੀ ਨਿਊਜ਼ ਸੀ, 16 ਨੂੰ ਪਹਿਲੀ ਆ। ਅਤੇ ਇਸੇ ਕਰਕੇ ਸਾਰੀ ਜਿਹੜੀ ਕਨਫਿਊਜ਼ਨ ਕ੍ਰੀਏਟ ਕੀਤੀ ਗਈ ਆ, ਕਿਤੇ ਨਾ ਕਿਤੇ ਮੈਂ ਕਹਿੰਦਾ ਓਪੋਜੀਸ਼ਨ ਪਾਰਟੀਆਂ ਜਿਹੜੇ ਅਸਲੀ ਮੁੱਦੇ ਸੀਗੇ ਪੰਜਾਬ 'ਤੇ, ਉਹਨਾਂ ਦਾ ਧਿਆਨ ਭਟਕਾਉਣ ਦੇ ਲਈ ਇਧਰਲੇ ਪਾਸੇ ਨੂੰ ਤੁਰ ਪਈਆਂ। ਅਤੇ ਕੋਈ, ਕਿਉਂਕਿ ਜੇ ਮੈਂ ਬੂਟਾ ਸਿੰਘ ਬਰਾਕੀ, ਤੁਹਾਡੀ ਪਾਰਟੀ ਨੂੰ ਵੀ ਨਹੀਂ ਸਮਝ ਆਇਆ ਵੀ ਸੁਖਪਾਲ ਸਿੰਘ ਖਹਿਰਾ ਨੇ ਇਹ ਗੱਲ ਕਹੀ ਹੋਊਗੀ ਕਿ ਨਹੀਂ ਹੋਊਗੀ? ਦੇਖੋ, ਜੇ ਤੁਹਾਡੀ ਪਾਰਟੀ ਪਹਿਲਾਂ ਹੀ ਵੱਖ ਹੋ ਗਈ। ਨਹੀਂ ਨਹੀਂ, ਦੇਖੋ ਕੇ ਪੀ ਸਿੰਘ ਜੀ, ਪਾਰਟੀ ਵੱਖ ਨਹੀਂ ਹੋਈ, ਕਿਤੇ ਨਾ ਕਿਤੇ ਕਨਫਿਊਜ਼ਨ ਹੈ। ਉਹ ਸਾਡੀ ਕਨਫਿਊਜ਼ਨ ਮੈਂ ਦੱਸ ਦਿੰਦਾ। ਅਮਨ ਅਰੋੜਾ ਦਾ ਟਵੀਟ ਹੈ, ਅਮਨ ਅਰੋੜਾ ਦਾ ਟਵੀਟ ਹੈ, ਸਪੋਰਟਿੰਗ 2020 ਰੈਫਰੈਂਡਮ ਮੇ ਬੀ ਐਨੀ ਇੰਡੀਵਿਜੂਅਲਸ ਵਿਊਜ਼ ਬਟ ਇਟਸ ਨਾਟ ਆਮ ਆਦਮੀ ਪਾਰਟੀ ਆਈਡੀਓਲੋਜੀ ਐਂਡ ਵਿਲ ਨੈਵਰ ਬੀ। ਉਹ ਬਿਲਕੁਲ ਖਹਿਰਾ ਸਾਹਿਬ ਕਹਿ ਰਹੇ, ਮੈਂ ਸਪੋਰਟ ਕੀਤਾ ਹੀ ਨੀਗਾ, ਮਸਲਾ ਹੀ ਖਤਮ ਹੋ ਗਿਆ। ਉਹ ਜਿਹੜਾ ਪਾਰਟੀ ਦੇ ਵਿੱਚ ਕੋਈ ਕਿਸੇ ਨੂੰ ਹੈ, ਉਹ ਮਿਲ ਬੈਠ ਕੇ ਸਾਡੇ ਪਰਿਵਾਰ ਦੀ ਗੱਲ ਆ, ਕਲੀਅਰ ਹੋ ਜੂ ਕਿ ਐਡਾ ਕੋਈ ਇਹਦੇ 'ਚ ਵਿਵਾਦ ਵਾਲੀ ਜਾਂ ਇਹ ਤੁਹਾਡੇ ਪਰਿਵਾਰ ਦਾ ਮਸਲਾ ਨਹੀਂ ਹੈਗਾ। ਨਹੀਂ, ਜਿੱਥੋਂ ਤੱਕ ਤੁਹਾਡੇ ਪਰਿਵਾਰ ਦਾ ਮਸਲਾ ਨਹੀਂ ਹੈਗਾ ਬੁੱਢਾ ਸਿੰਘ ਬਰਾਕੀ, ਮੈਂ ਤੁਹਾਨੂੰ ਕਰੈਕਟ ਕਰ ਦਵਾਂ। ਹਾਂ, ਪਰਿਵਾਰ ਦਾ ਮਸਲਾ ਨਹੀਂ, ਪਰ ਜਿੱਥੋਂ ਤੱਕ ਸਾਡੇ ਵੱਖ ਵੱਖ ਲੀਡਰਾਂ ਦੀਆਂ ਜਾਂ ਐਮ ਐਲ ਏ ਸਾਹਿਬਾਨ ਦੀਆਂ ਸਟੇਟਮੈਂਟਸ ਆ ਰਹੀਆਂ, ਉਹ ਪਰਿਵਾਰ ਦਾ ਹੀ ਮਸਲਾ ਵਾ। ਜਿੱਥੋਂ ਤੱਕ ਤੁਸੀਂ ਇਹ ਡਿਬੇਟ ਕਰ ਰਹੇ ਹੋ, ਜੇ ਉਹ ਹਿੰਦੂਸਤਾਨ ਵਿਰੋਧੀ ਧਿਰ ਦੇ ਆਗੂ ਆ ਸੁਖਪਾਲ ਸਿੰਘ ਖਹਿਰਾ, ਮੈਂ ਉੱਥੇ ਅਮਨ ਅਰੋੜਾ ਵੀ ਤਾਂ ਵਿਰੋਧੀ ਧਿਰ 'ਚ ਹੀ ਆ ਜੀ, ਜਿੱਥੇ ਮੈਂ ਕਾਂਗਰਸ ਤੇ ਬੀਜੇਪੀ ਅਕਾਲੀ ਦਲ ਦੇ ਜਵਾਬ ਦੇਣ ਲਈ ਤੁਹਾਡੀ ਡਿਬੇਟ 'ਚ ਬੈਠਾ ਵਾਂ। ਉਹ ਸਾਡੇ ਜੇ ਕੋਈ ਐਮ ਐਲ ਏ ਕਰਦਾ ਕੋਈ ਸਟੇਟਮੈਂਟ ਦਿੰਦਾ, ਪਰਿਵਾਰ ਦਾ ਮਸਲਾ, ਬਾਕੀ ਜੋ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਮਸਲਾ, ਉਹਦੇ ਲਈ ਮੈਂ ਅਸੀਂ ਹਾਜ਼ਰ ਹਾਂ, ਕਿਸੇ ਵੀ ਡਿਬੇਟ 'ਚੋਂ ਭੱਜੇ ਨਹੀਂ। ਮੁੱਕਦੀ ਗੱਲ ਕੇ ਪੀ ਸਿੰਘ ਜੀ ਇਹ ਆ ਵੀ ਅਸੀਂ 2020 ਦਾ ਕਿਤੇ ਵੀ ਕੋਈ ਉਹਦੀ ਸਪੋਰਟ ਨਹੀਂ ਕੀਤੀ। ਤੁਸੀਂ ਇਲੈਕਟ੍ਰੋਨਿਕ ਮੀਡੀਆ ਪਲੇ ਕਰ ਸਕਦੇ ਹੋ, ਅਸੀਂ ਪੰਜਾਬ ਦੀ ਏਕਤਾ ਅਖੰਡਤਾ ਹਿੰਦੁਸਤਾਨ ਦੀ ਚਾਹੁੰਦੇ ਹਾਂ, ਸ਼ਾਂਤੀ ਚਾਹੁੰਦੇ ਹਾਂ। ਸੁਖਪਾਲ ਸਿੰਘ ਨੇ ਸਪੋਰਟ ਕੀਤੀ ਆ ਨਹੀਂ ਕੀਤੀ? ਨਹੀਂ, ਉਹਨਾਂ ਨੇ 2020 ਦੀ ਸਪੋਰਟ। ਸੁਖਪਾਲ ਸਿੰਘ ਖਹਿਰਾ ਨੇ ਵਿਰੋਧ ਕੀਤਾ ਨਹੀਂ ਕੀਤਾ? ਹਾਂ, ਵਿਰੋਧ ਵਾਲਾ ਜਿਹੜਾ, ਹਾਂ ਬਿਲਕੁਲ, ਡਿਬੇਟ ਜਿਹੜੀ ਇੱਕ ਡਾਇਰੈਕਸ਼ਨ ਪਕੜਦੀ ਆ, ਉਹ ਇਸ ਕੇਂਦਰ ਪੁਆਇੰਟ ਤੋਂ ਹੀ ਪਕੜਦੀ ਆ ਵੀ ਵਿਰੋਧ ਕੀਤਾ ਕਿ ਨਹੀਂ ਕੀਤਾ। ਕੇਪੀ ਸਿੰਘ ਜੀ, ਇਹਦੇ ਪਿੱਛੇ ਇੱਕ ਲੰਮਾ ਇਤਿਹਾਸ ਆ। ਇਹ ਇਤਿਹਾਸ 1942 ਤੋਂ ਸ਼ੁਰੂ ਹੋ ਜਾਂਦਾ, ਈਵਨ ਆਜ਼ਾਦੀ ਤੋਂ ਪਹਿਲਾਂ ਵੀ ਆ। ਸਾਰੇ ਡਾਕੂਮੈਂਟ ਮੈਂ ਲੈ ਕੇ ਆਇਆ ਜਿਹਦੇ ਵਿੱਚ ਕਈ ਹੱਥ ਲਿਖਤਾਂ ਪ੍ਰਕਾਸ਼ ਸਿੰਘ ਬਾਦਲ ਦੀਆਂ। ਤੁਸੀਂ ਵਿਰੋਧ ਕਰਦੇ ਹੋ ਕਿ ਨਹੀਂ ਕਰਦੇ? ਆਮ ਆਦਮੀ ਪਾਰਟੀ ਰੈਫਰੈਂਡਮ 2020 ਦਾ ਵਿਰੋਧ ਕਰਦੀ ਹੈ ਜਾਂ ਨਹੀਂ? ਸਿੱਧਾ ਸਵਾਲ ਆ। ਬਿਲਕੁਲ ਬਿਲਕੁਲ, ਅਸੀਂ ਚਾਹੁੰਦੇ ਨਹੀਂ ਜੀ ਪੰਜਾਬ ਦੀ ਸ਼ਾਂਤੀ ਭੰਗ ਹੋਵੇ, ਕੋਈ ਵੀ ਨਹੀਂ ਚਾਹੁੰਦਾ ਪੰਜਾਬੀ। ਅਸੀਂ ਇੱਥੇ ਸੁਖੀ ਤਰੱਕੀ, ਆਮ ਆਦਮੀ ਪਾਰਟੀ ਦੀ ਲਾਈਨ ਹੈ ਜਾਂ ਬੂਟਾ ਸਿੰਘ ਬਰਾਕੀ ਦੀ ਵੱਖਰੀ ਲਾਈਨ ਹੈ? ਪਹਿਲਾਂ ਦੱਸ ਦੋ, ਬਾਅਦ ਤੁਸੀਂ ਕਹੋਗੇ ਨਿੱਜੀ ਬਿਆਨ ਸੀਗਾ ਬੂਟਾ ਸਿੰਘ ਬਰਾਕੀ ਦਾ। ਸਿੰਘ ਜੀ, ਤੁਸੀਂ ਮੈਨੂੰ ਬੂਟਾ ਸਿੰਘ ਬਰਾਕੀ ਦੀ ਕੈਪੈਸਿਟੀ ਨਾਲ ਬੁਲਾਇਆ ਕਿ ਆਮ ਆਦਮੀ ਪਾਰਟੀ? ਆਮ ਆਦਮੀ ਪਾਰਟੀ ਕਰਕੇ ਬੁਲਾਇਆ ਤੁਹਾਨੂੰ? ਬਸ ਫਿਰ ਉਹ ਤੋਂ ਵੀ ਸਵਾਲ ਸੁਖਪਾਲ ਸਿੰਘ ਖਹਿਰਾ ਨੂੰ ਵਿਰੋਧੀ ਧਿਰ ਦੇ ਆਗੂ ਵਜੋਂ ਪੁੱਛਿਆ ਗਿਆ ਸੀਗਾ ਬੂਟਾ ਸਿੰਘ ਬਰਾਕੀ? ਸਰ, ਉਹਨਾਂ ਨੇ ਕਦੇ ਨਹੀਂ ਕਿਹਾ ਵੀ ਮੈਂ 2020 ਦੀ ਹਮਾਇਤ ਕਰਦਾ। ਉਹਨਾਂ ਨੇ ਕਦੇ ਨਹੀਂ ਕਿਹਾ। ਵਿਰੋਧ ਵੀ ਨਹੀਂ ਕੀਤਾ ਨਾ ਉਹਨਾਂ ਨੇ? ਵਿਰੋਧ ਵੀ ਉਹਨਾਂ ਨੇ ਰੀਕਾਸਟ ਕਰ ਸਕਦੇ, ਵਿਰੋਧ ਵੀ ਨਹੀਂ ਕੀਤਾ ਨਾ? ਜਿੱਥੋਂ ਤੱਕ ਵਿਰੋਧ ਨਹੀਂ ਕੀਤਾ, ਪੰਜਾਬੀ ਅੱਜ ਵੀ ਪੰਜਾਬੀਆਂ ਨਾਲ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ, ਚਾਹੇ ਉਹ ਕਿਸੇ ਵੀ ਤੁਸੀਂ ਹੱਕ 'ਚ ਖੜੇ ਹੋ, ਫਿਰ ਹੱਕ 'ਚ ਖੜੇ ਹੋ। ਮੈਂ ਉਹੀ ਤਾਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਪੰਜਾਬ ਨੂੰ ਹੱਸਦਾ ਵੱਸਦਾ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ, ਜਿਹੜਾ ਆਜ਼ਾਦੀ ਤੋਂ ਬਾਅਦ ਸਾਡੇ ਨਾਲ ਧੱਕਾ ਹੋਇਆ। ਅਸੀਂ ਚਾਹੁੰਦੇ ਵੀ ਇਹੋ ਜਿਹੀਆਂ ਗੱਲਾਂ ਆਉਣੀ ਨਾ ਐਗਜ਼ਿਸਟੈਂਸ ਦੇ ਵਿੱਚ, ਕਿਤੇ ਨਾ ਕਿਤੇ ਪਿਛੋਕੜਾ ਉਹਦੇ ਵਿੱਚ ਜਿਹੜੀਆਂ ਆਉਂਦੀਆਂ। ਫਿਰ ਤੁਹਾਡੀ ਪਾਰਟੀ ਕਿਉਂ ਵਾਰ ਵਾਰ ਟਵੀਟ ਕਰਦੀ ਪਈ ਹੈ ਸਾਰੇ ਮੁੱਦੇ 'ਤੇ? ਉਹ ਤਾਂ ਕਹਿੰਦੇ ਵੀ ਅਸੀਂ ਤਾਂ ਕੁਛ ਕਿਹਾ ਹੀ ਨਹੀਂ। ਕੇਪੀ, ਧਿਆਨ ਨਾਲ ਸੁਣਿਓ, ਸੁਖਪਾਲ ਸਿੰਘ ਖਹਿਰਾ ਲੱਸੀ ਵੀ ਲੈਣ ਜਾਂਦਾ ਹੈ ਅਤੇ ਕੁੱਜਾ ਵੀ ਲੁਕੋ ਕੇ ਜਾਂਦਾ। ਇਹ ਇੱਕ ਪੁਰਾਣੀ ਕਹਾਵਤ ਹੈ ਪੰਜਾਬ ਦੀ ਕਿ ਲੱਸੀ ਵੀ ਲੈਣ ਜਾਣੀ ਅਤੇ ਕੁੱਜਾ ਵੀ ਲੁਕੋ ਲੈਣਾ, ਜਾਂ ਤਾਂ ਖੜੋ ਅਤੇ ਜਾਂ ਨਾ ਖੜੋ। ਹੁਣ ਮੈਂ ਤੁਹਾਨੂੰ ਦੱਸਦਾ ਸੁਖਪਾਲ ਸਿੰਘ ਖਹਿਰਾ ਦਾ ਅਸਲੀ ਬਿਆਨ ਕੀ ਹੈ ਜਿਹੜਾ ਕਿ ਅੱਜ ਅਵੇਲੇਬਲ ਹੈ। ਉਹ ਕਹਿੰਦਾ ਹੈ 2020 ਰੈਫਰੈਂਡਮ ਲੋਕ ਕਿਉਂ ਨਾ ਮੰਗਣ, ਸਿੱਖ ਰੈਫਰੈਂਡਮ ਲੋਕ ਕਿਉਂ ਨਾ ਮੰਗਣ, ਉਹਦੇ ਆਹ ਕਾਰਨ ਹੈ। ਉਹ ਕਹਿੰਦਾ ਕਿਉਂ ਨਾ ਮੰਗਣ, ਕਹਿੰਦਾ ਫਿਰ ਕੀ ਹੋ ਗਿਆ ਜੇ ਮੰਗ ਲਿਆ? ਕਿਉਂਕਿ ਸਕਾਟਲੈਂਡ 'ਚ ਵੀ ਰੈਫਰੈਂਡਮ ਹੋਇਆ ਸੀ ਅਤੇ ਕਿਊਬਿਕ ਦੇ ਵਿੱਚ ਵੀ ਰੈਫਰੈਂਡਮ ਹੋਇਆ ਸੀ, ਕਿ ਜੇ ਇੱਥੇ ਹੋ ਜੂਗਾ ਤਾਂ ਫਿਰ ਕਿਹੜੀ ਗੱਲ ਹੈ? ਲੈ, ਸੁਖਪਾਲ ਸਿੰਘ ਖਹਿਰਾ ਦਾ ਬਿਆਨ ਮੈਂ ਕੋਟ ਕਰਦਾ,
ਪਹਿਲਾਂ ਬਿਆਨ ਦੇ ਚੁੱਕਿਆ, ਉਦੋਂ ਬਾਅਦ ਉਹਦੀ ਆਫਟਰ ਥਾਟ ਆਈ, ਉਹਨੇ ਦੋ ਵੀਡੀਓ ਪਾਈਆਂ ਲਗਾਤਾਰ ਕੱਲ ਆਪਦੀਆਂ। ਮੈਂ ਲਾਈਵ ਹੋਣਾ ਚਾਹੁੰਦਾ, ਪੰਜਾਬ ਦਾ ਉਹ 2020 ਕਿਉਂ ਮੰਗ ਰਹੇ ਆ? ਅਸੀਂ ਨਹੀਂ ਖੈਰਾ ਜ਼ਿਆਦਾ ਜਾਣਦਾ ਲੋਕਾਂ ਨਾਲੋਂ। ਫਿਰ ਤੁਸੀਂ ਜਿਹੜੀ ਕਿਊਬਿਕ ਦੀ ਉਹਨੇ ਗੱਲ ਕੀਤੀ ਹੈ ਅਤੇ ਸਕਾਟਲੈਂਡ ਦੀ ਗੱਲ ਕੀਤੀ ਹੈ, ਕਿਵੇਂ ਲਿੰਕ ਕਰਦਾ ਸੀ? ਨਾ ਤਾਂ ਸਕਾਟਲੈਂਡ ਦਾ ਜਿਹੜਾ ਵੱਖ ਹੋਣ ਦਾ ਜਿਹੜਾ ਰੈਫਰੈਂਡਮ ਸੀ ਉਹ ਧਰਮ 'ਤੇ ਆਧਾਰਿਤ ਸੀ, ਅਤੇ ਨਾ ਹੀ ਕਿਊਬਿਕ ਦਾ ਜਿਹੜਾ ਵੱਖ ਹੋਣ ਦਾ ਧਰਮ 'ਤੇ ਆਧਾਰਿਤ ਸੀ। ਉਹ ਟੈਰੀਟਰੀ 'ਤੇ ਆਧਾਰਿਤ ਸਨ ਦੋਵੇਂ ਗੱਲਾਂ, ਅਤੇ ਨਾ ਹੀ ਕਿਊਬਿਕ ਦਾ ਵੱਖ ਹੋਣਾ ਜਿਹੜਾ ਫਰਾਂਸ 'ਚ ਓਰੀਜਨੇਟ ਹੋਇਆ ਸੀ, ਅਤੇ ਨਾ ਹੀ ਸਕਾਟਲੈਂਡ ਦਾ ਜਿਹੜਾ ਵੱਖ ਹੋਣਾ ਫਰਾਂਸ 'ਚ ਓਰੀਜਨੇਟ ਹੋਇਆ। ਤੁਹਾਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਨੇ ਜੋ ਕਿਹਾ ਉਹ ਗੈਰ ਕਾਨੂੰਨੀ ਹੈ? ਬਿਲਕੁਲ ਗੈਰ ਕਾਨੂੰਨੀ ਹੈ, ਮੁਕਦਮਾ ਦਰਜ ਹੋਣਾ ਚਾਹੀਦਾ। ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਰੈਫਰੈਂਡਮ 'ਤੇ ਰਾਜਨੀਤੀ ਚਾਹੁੰਦੀ ਕੀ ਹੈ, ਕਿਹੜੀ ਰਾਜਨੀਤੀ ਕੀ ਚਾਹੁੰਦੀ ਹੈ? ਮੈਂ ਸ਼ਬਦ ਆ ਜਿਹੜੇ ਥੋੜ੍ਹੇ ਜਿਹੇ ਹੋਰ ਸੁਧਾਰ ਦੇਵਾਂ, ਰੈਫਰੈਂਡਮ 'ਤੇ ਕਿਹੜੀ ਰਾਜਨੀਤੀ ਕੀ ਚਾਹੁੰਦੀ ਹੈ ਅਤੇ ਕਦੋਂ ਚਾਹੁੰਦੀ ਹੈ? ਬ੍ਰੇਕ ਤੋਂ ਵਾਪਸ ਆ ਕੇ ਸਵਾਲ ਕਰਾਂਗੇ ਜ਼ਰੂਰ। ਰੈਫਰੈਂਡਮ ਨੂੰ ਰੇੜਕਾ ਸਾਬਤ ਕਰਨ 'ਚ ਮਸਰੂਫ ਸਿਆਸਤ ਦੀ ਕਨਫਿਊਜ਼ਨ ਕੀ ਹੈ, ਇਸੇ ਸਵਾਲ 'ਤੇ ਅਸੀਂ ਚਰਚਾ ਕਰ ਰਹੇ ਹਾਂ ਅਤੇ ਖਾਸ ਪਹਿਲਾਂ ਸਾਡਾ ਮੌਜੂਦ ਹੈਗਾ ਹਰਜੀਤ ਗਰੇਵਾਲ। ਪਹਿਲਾ ਕਮੈਂਟ ਤੁਹਾਡਾ ਇੱਥੇ। ਕੇਪੀ ਜੀ ਮੈਨੂੰ ਮੇਰੀ ਗੱਲ ਕਹਿ ਲੈਣ ਦੇਣਾ। ਪਹਿਲੀ ਗੱਲ ਤਾਂ ਇਹ ਸਾਰੇ ਕੰਮ ਦੇ ਨਾਲ ਆਮ ਆਦਮੀ ਦਾ ਪਾਰਟੀ ਦਾ ਜਿਹੜਾ ਦੋਹਰਾ ਚਿਹਰਾ ਉਹ ਨੰਗਾ ਹੋਇਆ। ਦੂਸਰਾ ਜਿਹੜੇ ਪਤਵੰਤ ਸਿੰਘ ਪੰਨੂ ਆ, ਇਹ ISI ਦੇ ਨਾਲ ਇਹਨਾਂ ਦੇ ਸੰਬੰਧ ਆ ਜਿਹੜੇ ਰੈਫਰੈਂਡਮ 2020 ਦਾ ਇਹ ਚਲਾਉਂਦੇ ਆ। ਔਰ ਤੀਸਰੀ ਗੱਲ ਜਿਹੜੀ ਆ, ਖਹਿਰਾ ਸਾਹਿਬ ਦੇ ਵੀ ਜਿਹੜੇ ਫਿਰੋਜ਼ਪੁਰ ਦੇ ਅੰਦਰ ਕੇਸ ਬਣਿਆ ਉਹ ਵੀ ਇੰਟਰਨੈਸ਼ਨਲ ਸਮਗਲਿੰਗ ਦਾ, ਅਤੇ ਉਹ ਸੀ ਜਿਹੜੇ ਜੱਜ ਨੇ ਉਹਨਾਂ ਦੇ ਖਿਲਾਫ਼ ਰਿਮਾਰਕਸ ਦਿੱਤੇ। ਅੱਜ ਉਹ ਚੀਜ਼ਾਂ ਸਾਰੀਆਂ ਸਾਬਤ ਹੋ ਰਹੀਆਂ ਨੇ ਕਿ ਇਹ ਵਿਦੇਸ਼ਾਂ ਤੋਂ ਜਿਹੜਾ ਪੈਸਾ ਲੈਂਦੇ ਆ ਔਰ ਜਿਹੜੀ ਬਾਹਰੋਂ ਸਮਰਥਨ ਆਮ ਆਦਮੀ ਨੂੰ ਮਿਲਦਾ ਉਸ ਨੂੰ ਜਸਟੀਫਾਈ ਕਰਦੇ ਆ ਇਹ ਗੱਲਾਂ ਕਰਕੇ। ਔਰ ਰੈਫਰੈਂਡਮ ਦੀ ਜਿਹੜੀ, ਮੈਂ ਸਵਾਲ ਕਰ ਲੈਂਦਾ ਇੱਕ ਮਿੰਟ, ਮੈਨੂੰ ਇੱਕ ਮਿੰਟ ਕਹਿ ਲੈਣ ਦੇ ਮੇਰੀ ਗੱਲ। ਰੈਫਰੈਂਡਮ ਦੀ ਜਿਹੜੀ ਗੱਲ ਕਰਦੇ ਆ ਇਹ ਉਸ ਸਰਬੱਤ ਖਾਲਸਾ ਦੇ ਨਾਲ ਜਾ ਕੇ ਖੜਦੇ ਆ, ਉਸ ਅਕਾਲ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਵਿਰੋਧੀਆਂ ਦੇ ਨਾਲ ਜਾ ਕੇ ਖੜਦੇ ਆ, ਔਰ ਜਿਹੜੇ ਖਾਲਿਸਤਾਨ ਦੇ ਸਮਰਥਕ ਆ ਉਹਨਾਂ ਦੇ ਨਾਲ ਜਾ ਕੇ ਖੜਦੇ ਆ। ਇਸ ਤੋਂ ਸਾਫ਼ ਹੁੰਦਾ ਕਿ ਆਮ ਆਦਮੀ ਪਾਰਟੀ ਸਿੱਖ ਵਿਰੋਧੀ ਆ, ਆਮ ਆਦਮੀ ਪਾਰਟੀ ਪੰਜਾਬ ਵਿਰੋਧੀ ਆ, ਦੇਸ਼ ਵਿਰੋਧੀ ਆ, ਦੇਸ਼ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਕਰਨ ਵਾਲਿਆਂ ਦੇ ਨਾਲ ਖੜੀ ਹੁੰਦੀ ਆ। ਔਰ ਜਿਹੜੀ ਰੈਫਰੈਂਡਮ ਦੀ ਗੱਲ ਕਰਦੇ ਆ, ਹਰ 2.5 ਸਾਲ ਬਾਅਦ ਰੈਫਰੈਂਡਮ ਹੁੰਦਾ, ਜਿਹੜੇ ਉਹਦੇ ਸਪੋਰਟਰ ਨੇ ਸਿਮਰਨਜੀਤ ਸਿੰਘ ਮਾਨ ਅਤੇ ਸਰਬੱਤ ਖਾਲਸਾ ਵਾਲੇ, ਇਹਨਾਂ ਦੀ ਜਮਾਨਤਾਂ ਜ਼ਬਤ ਹੁੰਦੀਆਂ, ਇਹਨਾਂ ਨੂੰ 800-800 ਵੋਟ ਪੈਂਦੇ ਅਜੀਤ ਸਿੰਘ ਗਰੇਵਾਲ, ਕਦੇ ਪਾਰਲੀਮੈਂਟ ਦੇ ਕਦੇ ਵਿਧਾਨ ਸਭਾ 'ਚ ਹੁੰਦਾ। ਠੀਕ ਹੈ, ਉਹ ਲੋਕਾਂ ਨੇ ਫੈਸਲਾ ਕਰਨਾ ਕਿ ਇਹਨੂੰ ਕਿੰਨੀਆਂ ਵੋਟਾਂ ਦੇਣ। ਹਰਜੀਤ ਸਿੰਘ ਗਰੇਵਾਲ, ਤੁਸੀਂ ਵਾਰ ਵਾਰ ਇਹ ਇਲਜ਼ਾਮ ਲਗਾਉਂਦੇ ਹੋ ਕਿ ਵਿਦੇਸ਼ੀ ਫੰਡਿੰਗ ਇਹਨਾਂ ਨੂੰ ਹੁੰਦੀ ਹੈ। ਬਿਲਕੁਲ, ਸਰਕਾਰ ਤੁਹਾਡੀ ਹੈ, ਏਜੰਸੀਆਂ ਤੁਹਾਡੀਆਂ, ਇਹਨਾਂ ਚੈੱਕ ਕਰੋ ਸਾਰਿਆਂ ਦੇ ਖਾਤੇ। ਬਿਲਕੁਲ ਕਰਨਗੇ, ਕਰੋ। ਕਦੋਂ ਕਰੋਗੇ? ਕਦੋਂ ਕਰੋਗੇ ਤੁਸੀਂ? ਕਦੋਂ ਕਰੋਗੇ? ਕਦੋਂ ਕਰੋਗੇ? ਤੁਸੀਂ ਇਲਜ਼ਾਮ ਲਾ ਕੇ ਪਾਸੇ ਹੋ ਜਾਂਦੇ ਹੋ, ਫੜੋ ਇਹਨਾਂ ਨੂੰ। ਨਹੀਂ ਪਾਸੇ ਹੁੰਦੇ, ਅਸੀਂ ਬਰਾਬਰ ਲੜਾਈ ਲੜੀ ਆ, ਔਰ ਰੈਫਰੈਂਡਮ 2020 ਵਾਲਿਆਂ ਦੇ ਖਿਲਾਫ਼ ਅਸੀਂ ਸੀਗੇ ਜਿਨ੍ਹਾਂ ਨੇ ਸਾਹਮਣੇ ਹੋ ਕੇ ਕਿਹਾ ਵੀ ਕੇਸ ਦਰਜ ਕਰੋ ਇਹਨਾਂ ਤੇ, ਕਿ ਮੁਕੱਦਮੇ ਕਿਉਂ ਨਹੀਂ ਦਰਜ ਕਰਦੇ, ਇਹਨਾਂ ਨੂੰ ਜੇਲ੍ਹ ਕਿਉਂ ਨਹੀਂ ਭੇਜਦੇ, ਤਾਂ ਹੋਰ ਕਿਸੇ ਨੇ ਨਹੀਂ ਸੀ ਕਿਹਾ। ਅਸੀਂ ਸਿੱਧੇ ਖੜੇ ਹਾਂ, ਸਾਨੂੰ ਧਮਕੀਆਂ ਵੀ ਮਿਲਦੀਆਂ ਨੇ ਉਸ ਦੇ ਬਦਲੇ, ਪਰ ਅਸੀਂ ਉਹਨਾਂ ਚੀਜ਼ਾਂ ਤੋਂ ਡਰਨ ਵਾਲੇ ਨਹੀਂ ਹੈਗੇ। ਭਾਰਤੀ ਜਨਤਾ ਪਾਰਟੀ ਦੇ ਅਤੇ RSS ਦੇ ਲੋਕ ਡਟ ਕੇ ਖੜੇ ਆ। ਨਰਿੰਦਰ ਸਿੰਘ ਆਖੜੀ, ਤੁਹਾਡੇ 'ਤੇ ਤਾਂ ਉਲਟਾ ਇਲਜ਼ਾਮ ਲੱਗਦੇ ਪਏ। ਇਲਜ਼ਾਮ ਤਰਾਸ਼ੀਆਂ ਦਾ ਦੌਰ ਲਗਾਤਾਰ ਨਿਰੰਤਰ ਜਾਰੀ ਹੋ ਗਿਆ, ਦੋਸ਼ ਲਾ ਦੇਣੇ ਤਾਂ ਬੜੀ। ਸੁਖਪਾਲ ਸਿੰਘ ਖਹਿਰਾ ਨੇ ਬੜੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਮੈਂ ਬਾਦਲ ਸਾਹਿਬ ਸੈਕਟਰੀ ਸੀ 1992 ਦੇ ਵਿੱਚ, ਉਹਦਾ ਜਵਾਬ ਦੇ ਦਿਓ ਮੈਨੂੰ ਨਰਦੇਸ਼ ਕਾਕੜੇ। ਜੋ ਤੁਸੀਂ ਕਹਿਣਾ ਚਾਹੁੰਦੇ ਹੋ ਮੇਰੇ ਉਹ ਨੋਟਿਸ ਹੈ, ਸਾਹ ਸੁਖਪਾਲ ਸਿੰਘ ਖਹਿਰਾ ਨੂੰ ਇਹ ਪੁੱਛੋ 1993 ਦੇ ਵਿੱਚ ਉਹਨਾਂ ਦੇ ਸਤਿਕਾਰਯੋਗ ਫਾਦਰ ਸਾਹਿਬ ਕਿੱਥੇ ਸਨ, ਕਿਸ ਪਾਰਟੀ ਸਨ। ਉਸ ਤੋਂ ਅਗਲੀ ਗੱਲ ਕਰਨ ਸਾਹ ਸੁਖਪਾਲ ਸਿੰਘ ਖਹਿਰਾ, ਸਾਹ ਸੁਖਜਿੰਦਰ ਸਿੰਘ ਜਿਹੜੇ ਇਹਨਾਂ ਦੇ ਸਤਿਕਾਰਯੋਗ ਫਾਦਰ ਸੀ, ਉਹ ਵੀ ਸ਼੍ਰੋਮਣੀ ਉਹ ਇਸ ਵਕਤ ਇਸ ਦੁਨੀਆ ਵਿੱਚ ਹੈ ਨਹੀਂ, ਉਹਨਾਂ ਦਾ ਜ਼ਿਕਰ ਕਰੀਏ ਨਾ ਕਰੀਏ, ਮੈਂ ਇਸ ਪੈਨਲ ਤੋਂ ਜਾਇਜ਼ ਨਹੀਂ, ਉਦੋਂ ਦੀ ਗੱਲ ਕਰ ਨਹੀਂ ਕਰਨਾ ਚਾਹੀਦਾ ਜੀ ਵਿਧਾਨ ਸਭਾ ਦੀ, ਇਹ ਪ੍ਰਥਾ ਉਹ ਜਿਹੜਾ ਮੈਂਬਰ ਨਾ ਉਹਦਾ ਨਾਮ ਵੀ ਨਹੀਂ ਲੈਣਾ ਚਾਹੀਦਾ। ਮੈਂ ਉਦੋਂ ਦੀ ਗੱਲ ਕਰਦਾ, ਉਹ ਇਹਨਾਂ ਦੇ ਸਤਿਕਾਰਯੋਗ ਫਾਦਰ ਉਦੋਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਸਨ। ਅੱਜ ਉਹ ਨਸੀਹਤਾਂ ਸਾਹਿਬ ਬਿਕਰਮ ਸਿੰਘ ਮਜੀਠੀਆ, ਸਾਹਿਬ ਸੁਖਬੀਰ ਸਿੰਘ ਬਾਦਲ ਜੋ ਪਾਰਟੀ ਦੇ ਪ੍ਰਧਾਨ ਹੈ, ਉਹਨਾਂ ਨੂੰ ਨਸੀਹਤਾਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਸਨ ਉਦੋਂ। ਇਹਦਾ ਮਤਲਬ ਤੁਸੀਂ ਸਾਰੇ ਉਸ ਸਟੈਂਡ ਨਾਲ ਖੜੇ ਹੋ ਨਾ? ਨਹੀਂ ਨਹੀਂ, ਤੁਸੀਂ ਆਪ ਕਹਿ ਰਹੇ ਹੋ ਨਰਿੰਦਰ ਸਿੰਘ ਆਪਣੇ, ਮੈਂ ਤੁਹਾਨੂੰ ਸਵਾਲ ਬੜਾ ਸਿੱਧਾ ਕਰ ਰਿਹਾ, ਤੁਸੀਂ ਇਹ ਗੱਲ ਕਹੀ ਹੈ ਕਿ ਉਦੋਂ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਸਨ, ਇਹੀ ਕਹਿ ਰਹੇ ਹੋ? ਇੱਕ ਮਿੰਟ ਸੁਣ ਲਓ ਨਰਿੰਦਰ ਸਿੰਘ ਆਕੜੀ, ਸੁਣ ਲਓ, ਬਿਲਕੁਲ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਵਿੱਚ ਸਨ, ਇਹਦਾ ਮਤਲਬ ਤੁਹਾਡਾ ਸਟੈਂਡ ਉਦੋਂ ਵੀ ਇਹੀ ਸੀ, ਅੱਜ ਵੀ ਇਹੀ ਹੈ ਜਾਂ ਬਦਲ ਗਿਆ, ਜਾਂ ਸਟੈਂਡ 1992 ਤੋਂ ਬਾਅਦ ਬਦਲਿਆ? ਸ਼੍ਰੋਮਣੀ ਅਕਾਲੀ ਦਲ ਕਦੇ ਵੀ ਇਹ ਸਟੈਂਡ ਨਹੀਂ ਰਿਹਾ ਕਿ ਪੰਜਾਬ ਭਾਰਤ ਤੋਂ ਵੱਖ ਹੋਵੇ, ਜਾਂ ਅਸੀਂ ਤਾਂ ਕੁਰਬਾਨੀਆਂ ਦਿੱਤੀਆਂ ਭਾਰਤ ਨੂੰ ਬਚਾਉਣ ਲਈ। ਤੁਸੀਂ ਫਿਰ ਕੀ ਕਾਰਵਾਈ ਕੀਤੀ ਉਦੋਂ ਸ਼੍ਰੋਮਣੀ ਅਕਾਲੀ ਦਲ ਵਿੱਚ? ਤੁਸੀਂ ਕੀ ਕਾਰਵਾਈ ਕੀਤੀ? ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਪੜ੍ਹ ਲੈਣ ਪੰਜਾਬ ਦਾ ਇਤਿਹਾਸ ਆ ਵੀ ਅਕਾਲੀ ਦਲ ਨੇ ਕਦੋਂ ਕਦੋਂ ਕਿਹੜਾ ਕਿਹੜਾ ਮਤਾ ਵੱਖਰੇ ਖਿੱਤੇ ਦੀ ਮੰਗ ਕੀਤੀ ਆ।
ਇਸ ਕਰਕੇ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਵੱਖਵਾਦੀ ਗੱਲਾਂ ਕਰਦਾ ਅੱਜ ਸਾਰੇ ਸੂਬੇ ਮੰਗ ਕਰਦੇ ਆ ਵੱਧ ਅਧਿਕਾਰਾਂ ਦੀ ਸੁਖਪਾਲ ਸਿੰਘ ਖਹਿਰਾ ਨੇ ਜੋ ਕਿਹਾ ਜੇ ਉਹ ਜਾਂਚ ਵਿੱਚ ਗੈਰ ਕਾਨੂੰਨੀ ਪਾਇਆ ਜਾਂਦਾ ਤੇ ਉਹਨਾਂ ਤੇ ਕੇਸ ਦਰਜ ਹੋ ਸਕਦਾ ਕੇਪੀ ਸਿੰਘ ਜੀ ਮੈਂ ਇਸ ਮਸਲੇ ਤੇ ਬਾਅਦ ਚ ਆ ਸਕਦਾ ਵਾਂ ਪਹਿਲਾਂ ਇਹ ਜਿਹੜੀ ਬੈਕਗ੍ਰਾਉਂਡ ਹੈ ਇਸ ਸਾਰੇ ਇਸ਼ੂ ਦੀ ਉਹਦੇ ਬਾਰੇ ਮੈਂ ਜ਼ਰੂਰ ਕਾਨੂੰਨੀ ਪੱਖ ਤੋਂ ਦੱਸਣਾ ਚਾਹੁੰਦਾ ਕਿ ਇੰਟਰਨੈਸ਼ਨਲ ਲਾ ਤੇ ਸਾਡਾ ਜਿਹੜਾ ਇੰਡੀਆ ਦਾ ਲਾ ਵਾ ਉਹ ਇਹਦੇ ਬਾਰੇ ਦੇ ਵਿੱਚ ਕੀ ਕਹਿੰਦਾ ਅੱਜ ਤੋਂ ਕੁਝ ਦਿਨ ਪਹਿਲਾਂ ਤੱਕ 2020 ਨੂੰ ਪੰਜਾਬ ਦੇ ਵਿੱਚ ਕੋਈ ਇਸ਼ੂ ਨਹੀਂ ਸੀ ਇਹਨੂੰ ਕੋਈ ਜਾਣਦਾ ਨਹੀਂ ਸੀ ਖਹਿਰਾ ਸਾਹਿਬ ਨੇ ਮਿਹਰਬਾਨੀ ਕੀਤੀ ਅਤੇ ਇਸ਼ੂ ਜਿਹੜਾ ਵਾ ਬਹੁਤ ਵੱਧ ਚੜ੍ਹ ਕੇ ਸਾਡੇ ਸਾਹਮਣੇ ਆਇਆ ਅਤੇ ਸਾਨੂੰ ਵੀ ਇਹਦੇ 'ਤੇ ਡਿਸਕਸ਼ਨ ਕਰਨ ਦਾ ਜਿਹੜਾ ਉਹ ਮੌਕਾ ਮਿਲਿਆ ਹੁਣ ਇਸ਼ੂ ਕੀ ਹੈ ਕਿ ਇਸ ਜਿਹੜਾ ਰੈਫਰੈਂਡਮ 2020 ਹੈ ਇਹਦਾ ਕੋਈ ਅੰਤਰਰਾਸ਼ਟਰੀ ਤੌਰ ਦੇ ਉੱਤੇ ਜਾਂ ਇਹਦਾ ਸਾਡੇ ਭਾਰਤੀ ਕਾਨੂੰਨ ਦੇ ਵਿੱਚ ਇਹਦੀ ਕੋਈ ਵੈਲਿਊ ਹੈ ਮੈਂ ਸਮਝਦਾ ਕਿ ਬਿਲਕੁਲ ਕਿਸੇ ਤਰ੍ਹਾਂ ਦੀ ਵੀ ਕੋਈ ਵੈਲਿਊ ਕੋਈ ਕੀਮਤ ਇਹਦਾ ਇੱਕ ਚਵਾਨੀ ਦੀ ਵੀ ਕੀਮਤ ਜਿਹਨੂੰ ਕਹਿ ਦਈਏ ਉਹ ਨਹੀਂ ਹੈ ਡਾਲਰ ਇਕੱਠੇ ਕਰਨ ਵਾਲਾ ਉਹ ਨਹੀਂ ਹੈ ਮੈਂ ਆ ਰਿਹਾ ਜੀ ਉਸ ਤੋਂ ਅੱਗੇ ਇਹਨਾਂ ਨੇ ਜਿਹੜਾ ਜੇ ਤੁਸੀਂ ਸਿੱਖ ਰੈਫਰੈਂਡਮ ਇੱਕ ਜਿਹੜਾ ਇਹਨਾਂ ਦਾ 2020.com ਇਹਨਾਂ ਦਾ ਜਿਹੜਾ ਵੈਬਸਾਈਟ ਹੈ ਉਹਦੇ 'ਤੇ ਜਾਓ ਤਾਂ ਉਹਦੇ ਵਿੱਚੋਂ ਜਿਹੜਾ ਕੁਝ ਮਟੀਰੀਅਲ ਮਿਲਦਾ ਵਾ ਜਿਹਦੇ ਵਿੱਚੋਂ ਸਭ ਤੋਂ ਮੋਟਾ ਕਰਕੇ ਰੰਗਲ ਕਲਰ ਦੇ ਵਿੱਚ ਲਿਖਿਆ ਡੋਨੇਟ ਜਿਹੜੀ ਕਿੰਗਰਾ ਸਾਹਿਬ ਨੇ ਗੱਲ ਕੀਤੀ ਡੋਨੇਟ ਸਭ ਤੋਂ ਪਹਿਲਾਂ ਜਿਹੜਾ ਵਾ ਕਿ ਪੈਸਾ ਲਿਆਓ ਪਹਿਲਾਂ ਬਾਕੀ ਗੱਲ ਫਿਰ ਦੇਖਾਂਗੇ ਲਾਸਟ ਦੇ ਵਿੱਚ ਲਿਖਿਆ ਕੰਟੈਕਟਸ ਕੰਟੈਕਟਸ ਦੇ ਵਿੱਚ ਇਹ 3 ਕੰਟੈਕਟ ਹੈ ਜਿਹਦੇ ਵਿੱਚ ਕੋਈ ਵੀ ਕਿਸੇ ਆਦਮੀ ਦਾ ਨਾਂ ਨਹੀਂ ਹੈ ਸਿਰਫ ਫੋਨ ਨੰਬਰ ਹੈ ਇੱਕ ਇੰਗਲੈਂਡ ਦੇ ਵਿੱਚ ਹੈ ਇੱਕ ਅਮਰੀਕਾ ਦੇ ਵਿੱਚ ਹੈ ਇੱਕ ਕੈਨੇਡਾ ਦੇ ਵਿੱਚ ਕੋਈ ਕਿਸੇ ਦਾ ਵੀ ਨਾਮ ਨਹੀਂ ਹੈ ਕਿਹੜਾ ਕੰਟੈਕਟ ਹੈ ਸਿਰਫ ਫੋਨ ਨੰਬਰ ਅਤੇ ਐਡਰੈਸ ਦਿੱਤੇ ਗਏ ਥਰਡ ਗੱਲ ਜਿਹੜੀ ਹੈ ਉਹਨਾਂ ਨੇ ਕਿਹਾ ਕਿ ਲਾ ਕਿਉਂਕਿ ਥੋੜ੍ਹੇ ਬਹੁਤੇ ਉਹ ਵੀ ਕੌਂਸ਼ੀਅਸ ਆ ਜਿਹੜੇ ਵੀ ਕਰਵਾ ਰਹੇ ਨੇ ਕਿ ਕੀ ਇਹਦੇ ਪਿੱਛੇ ਕੋਈ ਦੀ ਬੈਕਗਰਾਊਂਡ ਹੈ ਕੋਈ ਲਾ ਇਹਦੇ ਨਾਲ ਕਰਦਾ ਔਰ ਉਹ ਇੰਨੇ ਜਿਹੜੇ ਅਨਪੜ੍ਹ ਨੇ ਜਿਹਨੂੰ ਪੰਜਾਬੀ 'ਚ ਕਹਿ ਦਈਏ ਉਹਨਾਂ ਨੂੰ ਪਤਾ ਨਹੀਂ ਹੈ ਉਹ ਇਹਦੇ ਵਿੱਚ ਕੋਟ ਕਰਦੇ ਨੇ ਡਾਕਟਰ ਡਾਕਟਰ ਦਾ ਮਤਲਬ ਕਿ ਸਿਧਾਂਤ ਇਹਦੇ ਪਿੱਛੇ ਕੀ ਹੈ ਲੌਜਿਕ ਕੀ ਹੈ ਡਾਕਟਰ ਦਿੰਦੇ ਨੇ ਮੋਂਟੇਵੀਡੀਓ ਕਨਵੈਨਸ਼ਨ ਮੋਂਟੇਵੀਡੀਓ ਕਨਵੈਨਸ਼ਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਉਰੂਗੋਏ ਦੀ ਰਾਜਧਾਨੀ ਦੇ ਵਿੱਚ ਜਿਹੜਾ ਲੈਟਿਨ ਅਮਰੀਕਾ ਦੇ ਵਿੱਚ ਛੋਟਾ ਜਿਹਾ ਦੇਸ਼ ਹੈ ਉਰੂਗੋਏ ਦੀ ਰਾਜਧਾਨੀ ਮੋਂਟੇਵੀਡੀਓ ਦੇ ਵਿੱਚ 1933 ਦੇ ਵਿੱਚ ਹੋਈ ਸੀ ਜਿਹਦੇ ਵਿੱਚ ਸਿਰਫ ਜਿਹੜੇ ਅਮੈਰੀਕਨ ਕੰਟਰੀ ਨੇ ਲੈਟਿਨ ਅਮੈਰੀਕਨ ਕੰਟਰੀ ਨੇ ਉਹਨਾਂ ਦੇ ਹੈੱਡ ਇਕੱਠੇ ਹੋਏ ਸੀ ਔਰ ਉਹਦੇ ਵਿੱਚ ਲਗਾਤਾਰ ਉਦੋਂ ਅਮੈਰੀਕਾ ਜਿਹੜਾ ਹੈ ਇੱਕ ਸੁਪਰ ਪਾਵਰ ਵੱਡੀ ਪਾਵਰ ਹੋਣ ਦੇ ਨਾਤੇ ਜਦੋਂ ਮਰਜ਼ੀ ਇੰਟਰਵੈਂਸ਼ਨ ਕਰਦਾ ਸੀ ਅਤੇ ਜੋ ਮਰਜ਼ੀ ਉੱਥੇ ਆਪਦੀ ਜਿਹੜੀ ਗੁੰਡਾਗਰਦੀ ਕਰਦਾ ਸੀ ਅਤੇ ਉਹਦੇ ਖਿਲਾਫ਼ ਸਾਰੇ ਇਕੱਠੇ ਹੋ ਕੇ ਕਿ ਆਪਾਂ ਕਿਵੇਂ ਰਹਿਣਾ ਉਹ ਇੰਟਰਨੈਸ਼ਨਲ ਕਨਵੈਨਸ਼ਨ ਨਹੀਂ ਸੀ ਹੈ ਨਾ ਹੀ ਉਹਦਾ ਜਿਹੜਾ ਵਾ ਕਿਸੇ ਰੈਫਰੈਂਡਮ ਦਾ ਜਾਂ ਕਿਸੇ ਦੇਸ਼ ਨੂੰ ਬਣਦਾ ਜਾਂ ਸੈਲਫ ਡਿਟਰਮੀਨੇਸ਼ਨ ਜਿਹੜਾ ਕਹਿੰਦੇ ਆ ਉਹਦੇ ਨਾਲ ਕਿਸੇ ਤਰ੍ਹਾਂ ਦਾ ਇਸ ਗੱਲ ਦਾ ਸੰਬੰਧ ਜਿਹੜਾ ਵਾ ਕਿਸੇ ਤਰ੍ਹਾਂ ਦਾ ਨਹੀਂ ਸੀ ਹੈ ਹੁਣ ਜਿਹੜੇ ਇਸ ਕਰਕੇ ਜਿਹੜਾ ਉਹ ਡਾਕਟਰ ਲੈਂਦੇ ਨੇ ਉਸ ਡਾਕਟਰ ਦੀ ਕਿਤੇ ਵੀ ਕੋਈ ਜਗ੍ਹਾ ਨਾ ਹੀ ਅੰਤਰਰਾਸ਼ਟਰੀ ਤੌਰ ਦੇ ਉੱਤੇ ਨਾ ਹੀ ਸਾਡੇ ਇੰਡੀਆ ਦੇ ਵਿੱਚ ਇਹਨਾਂ ਨੇ ਠੀਕ ਕਿਹਾ ਕਿਊਬਿਕ ਔਰ ਸਕੋਟਲੈਂਡ ਸੁਡਾਨ ਦੇ ਵਿੱਚ ਵੀ ਹੋਇਆ ਉਹ ਇੱਕ ਬਿਲਕੁਲ ਅਲੱਗ ਚੀਜ਼ ਸੀ ਜਿਹਦੇ ਵਿੱਚ ਜਿਹਦਾ ਕੋਈ ਕੰਪੈਰੀਜ਼ਨ ਜਿਹੜਾ ਵਾ ਇਹ ਨਹੀਂ ਸੀ ਉਹਦੇ ਪਿੱਛੇ ਕੋਈ ਲੈਸਟੀ ਇਹਦਾ ਕੰਪੈਰੀਜ਼ਨ ਡ੍ਰੌ ਕੀਤਾ ਬਿਲਕੁਲ ਗਲਤ ਕੀਤਾ ਮੈਂ ਕਹਿੰਦਾ ਜੀ ਬਿਲਕੁਲ ਮੇਰਾ ਸਵਾਲ ਬੜਾ ਸਿੱਧਾ ਹੈ ਹਾਂ ਜਿਹੜੀ ਮੈਂ ਉਸ ਤੇ ਆ ਰਿਹਾ ਹਾਂ ਤੁਹਾਡੇ ਸਵਾਲ ਤੇ ਆ ਰਿਹਾ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ ਮੈਂ ਕਹਿੰਦਾ ਜੀ ਮੈਂ ਤੁਹਾਡੇ ਇਸੇ ਸਵਾਲ ਤੇ ਆ ਰਿਹਾ ਹੁਣ ਕੀ ਕਿ ਜਿਹੜਾ ਵੀ ਇਹ ਰੈਫਰੈਂਡਮ ਬਾਹਰੋਂ ਜਿਹੜਾ ਸਪੌਂਸਰ ਕੀਤਾ ਜਾ ਰਿਹਾ ਕਿਸੇ ਤਰੀਕੇ ਨਾਲ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨਾ ਕੀਤਾ ਜਾ ਰਿਹਾ ਸਿੱਖ ਭਾਈਚਾਰੇ ਦੇ ਵਿੱਚ ਜੇ ਇਹੋ ਜਿਹੀ ਚੀਜ਼ ਨੂੰ ਕੋਈ ਹਵਾ ਦਿੰਦਾ ਹੈ ਜਿਹਨੂੰ ਕਹਿ ਦਈਏ ਕਿ ਇਹਨੂੰ ਜਿਹੜਾ ਵਾ ਹੋਰ ਪ੍ਰੋਜੈਕਟ ਕਰਦਾ ਜਾਂ ਇਹਨੂੰ ਸਿੱਧੇ ਤੌਰ ਦੇ ਉੱਤੇ ਸਪੋਰਟ ਕਰਦਾ ਤਾਂ ਸਾਫ਼ ਹੈ ਕਿ ਜਿਹੜਾ 2020 ਹੈ ਉਹਦਾ ਮੁੱਖ ਜਿਹੜਾ ਪਰਪਜ਼ ਹੈ ਏਮ ਓਬਜੈਕਟਿਵ ਹੈ ਉਹ ਹੈ ਕਿ ਅਸੀਂ ਅਲੱਗ ਹੋਣਾ ਇੰਡੀਆ ਤੋਂ ਜਿਹੜਾ ਉਹਨਾਂ ਨੇ ਆਪਦੇ ਜਿਹੜਾ ਡਾਕਟਰਿਨ ਹੈ ਉਹਦੇ ਵਿੱਚ ਵੀ ਜਿਹੜਾ ਵੈਬਸਾਈਟ ਦੇ ਉੱਤੇ ਪਾਇਆ ਕੋਈ ਲੁਕੋ ਕੇ ਨਹੀਂ ਰੱਖਿਆ ਉਹਨਾਂ ਨੇ ਇਸ ਕਰਕੇ ਜੇ ਉਹਨਾਂ ਨੇ ਕੀਤਾ ਹੁਣ ਇਹ ਡਿਸਪਿਊਟਡ ਹੈ ਆਪਦੇ ਜਿਹੜੇ ਰਿਪ੍ਰਜੈਂਟੇਟਿਵ ਹੈ ਬੂਟਾ ਸਿੰਘ ਜੋ ਕਹਿੰਦੇ ਕਿ ਨਹੀਂ ਕਿਹਾ ਦੂਸਰੇ ਕਹਿੰਦੇ ਨੇ ਕਿ ਕਿਹਾ ਹੁਣ ਇਹ ਤਾਂ ਇਨਵੈਸਟੀਗੇਸ਼ਨ ਦੇ ਉੱਤੇ ਹਾਂ ਜ਼ਰੂਰ ਜੇ ਤੁਸੀਂ ਜਿਹੜਾ ਵਾ ਇਸ ਨੂੰ ਪ੍ਰੋਜੈਕਟ ਕਰਦੇ ਹੋ ਕੋਈ ਵੀ ਜਿਹੜੀ ਲਗਾਓਵਾਦੀ ਚੀਜ਼ ਹੈ ਵੱਖਵਾਦੀ ਚੀਜ਼ ਹੈ ਜਿਹੜੀ ਇਸ ਗੱਲ ਨੂੰ ਵਾ ਲੀਡ ਕਰਦੀ ਹੈ ਕਿਸੇ ਦਾ ਇੰਡੀਆ ਵਾ ਉਹਦੀ ਡਿਸਇੰਟੈਗਰੇਟ ਹੋਵੇ ਪੰਜਾਬ ਵੱਖ ਹੋਵੇ ਐਕਸ਼ਨ ਜ਼ਰੂਰ ਜਿਹੜਾ ਬਣਦਾ ਹਰਜੀਤ ਸਿੰਘ ਗਿੰਗਰਾ ਤੁਸੀਂ ਤਾਂ ਹਜੇ ਤੱਕ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕਹੀ ਹੈ ਕਿ ਅਸੀਂ ਦੇਖਾਂਗੇ ਅਤੇ ਕੇਸ ਕਰ ਸਕਦੇ ਤੁਸੀਂ ਤਾਂ ਪਹਿਲੇ ਸੈਗਮੈਂਟ ਦੇ ਵਿੱਚ ਗੱਲ ਕੀਤੀ ਸੀ ਕੇਸ ਕਰਾਂਗੇ ਮੈਂ ਤੁਹਾਨੂੰ ਦੱਸਦਾ ਖਹਿਰਾ ਮੁਕਰ ਰਿਹਾ ਤੁਸੀਂ ਉਹ ਵੀਡੀਓ ਦੁਬਾਰਾ ਵੇਖੋ ਉਹਨੇ ਕਿਹਾ ਕੀ ਹੋ ਗਿਆ ਜੇ ਰੈਫਰੈਂਡਮ ਇੱਥੇ ਹੋ ਜਾਏਗਾ ਰੈਫਰੈਂਡਮ ਸਕਾਟਲੈਂਡ 'ਚ ਵੀ ਹੋਇਆ ਰੈਫਰੈਂਡਮ ਕਿਊਬਿਕ 'ਚ ਵੀ ਹੋਇਆ ਰੈਫਰੈਂਡਮ ਸੁਡਾਨ 'ਚ ਵੀ ਹੋਇਆ ਰੈਫਰੈਂਡਮ ਅਰਮੀਨੀਆ 'ਚ ਵੀ ਹੋਇਆ ਇੱਥੇ ਹੋ ਜਾਏਗਾ ਤਾਂ ਫਿਰ ਕੀ ਹੋ ਜਾਏਗਾ ਇਹ ਜੇ ਸਪੋਰਟ ਨਹੀਂ ਹੈਗੀ
ਤਾਂ ਫਿਰ ਮੈਂ ਤੁਹਾਨੂੰ ਅੱਗੇ ਵੀ ਕਹਿ ਚੁੱਕਿਆ ਭਾਸ਼ਾ ਦਾ ਮੈਨੂੰ ਗਿਆਨ ਨਹੀਂ ਹੈਗਾ। ਦੂਜੀ ਗੱਲ ਮੈਂ ਤੁਹਾਨੂੰ ਦੱਸਦਾ, ਖਹਿਰਾ ਸਾਹਿਬ ਬਹੁਤ ਮਿਸਇਨਫੋਰਮੇਸ਼ਨ ਸਪਰੈਡ ਕਰਦੇ ਆ। ਉਹ ਕਹਿੰਦੇ ਭਾਰਤ ਜਦੋਂ ਆਜ਼ਾਦ ਹੋਇਆ ਸਾਰੀਆਂ ਸਟੇਟਾਂ ਲਿੰਗੁਇਸਟਿਕ ਦੇ ਆਧਾਰ 'ਤੇ ਬਣੀਆਂ। ਉਹਨਾਂ ਨੂੰ ਪੁੱਛਣਾ ਹੋਵੇ ਗੁਜਰਾਤ ਅਤੇ ਮਹਾਰਾਸ਼ਟਰ ਬਹੁਤ ਲੇਟ ਅੱਡ ਹੋਏ ਹੈ, ਚੈੱਕ ਕਰਕੇ ਵੇਖਣ ਉਹ ਸਵਰਾਸ਼ਟਰ ਸੀ। ਉਦੋਂ ਬਾਅਦ ਝਾਰਖੰਡ ਹੁਣ ਅੱਡ ਹੋਇਆ, ਨੈਨੀਤਾਲ ਤੁਹਾਡਾ ਕੀ ਉੱਤਰਾਖੰਡ ਹੁਣ ਅੱਡ ਹੋਇਆ, ਉਸ ਤੋਂ ਬਾਅਦ ਤੁਹਾਡਾ ਰਾਏਪੁਰ ਹੁਣ ਅੱਡ ਹੋਇਆ। ਇਹ ਗੱਲਾਂ ਜਿਹੜੀਆਂ ਖਹਿਰਾ ਸਾਹਿਬ ਨੂੰ ਨਹੀਂ, ਮਿਸਇਨਫੋਰਮੇਸ਼ਨ ਉਹ ਪੜ੍ਹਦਾ ਨਹੀਂ ਕਰਦਾ ਨਹੀਂ, ਮਿਸਇਨਫੋਰਮੇਸ਼ਨ ਸਪਰੈਡ ਕਰਦਾ। ਲੋਕੀ ਜਿਹੜੇ ਨੇ ਉਹ ਮੰਨ ਲੈਂਦੇ ਨੇ ਕਿ ਸ਼ਾਇਦ ਇਨਫੋਰਮੇਸ਼ਨ ਕਰੈਕਟ ਹੈ ਔਰ ਕਿਓਸ ਕ੍ਰੀਏਟ ਕਰ ਰਿਹਾ, ਜਿਸ ਤਰ੍ਹਾਂ ਦਾ ਕਿਓਸ ਅਰਵਿੰਦ ਕੇਜਰੀਵਾਲ ਨੇ ਦਿੱਲੀ 'ਚ ਕ੍ਰੀਏਟ ਕੀਤਾ, ਉਸੇ ਤਰ੍ਹਾਂ ਦਾ ਕਿਓਸ ਜਿਹੜਾ ਉਹ ਅਰਾਜਕਤਾ ਜਿਹੜੀ ਆ ਉਹ ਇੱਥੇ ਫੈਲਾਉਣੀ ਚਾਹੁੰਦਾ। ਫਿਰ ਦੂਜੀ ਗੱਲ ਦੇਖੋ, ਅਸੀਂ ਤਾਂ ਉਹਦੇ ਦੁਸ਼ਮਣ ਆ, ਉਹ ਕਹਿੰਦਾ, ਅਤੇ ਆਮ ਆਦਮੀ ਪਾਰਟੀ ਕਹਿੰਦਾ ਇੱਕ ਛੋਟੇ ਜਿਹੇ ਆਗੂ ਨੇ। ਉਹ ਭਾਈ ਬਲਬੀਰ ਸਿੰਘ ਤੁਹਾਡਾ ਛੋਟਾ ਜਿਹਾ ਆਗੂ ਨਹੀਂ ਹੈ, ਆ ਹੁਣੇ ਉਹਨੇ ਇੱਕ ਜੀ ਨੂੰ ਦਿੱਤੀ ਇੰਟਰਵਿਊ ਕਿ ਇੱਕ ਸਾਡੇ ਛੋਟੇ ਜਿਹੇ ਆਗੂ ਨੇ, ਜੇ ਡਾਕਟਰ ਬਲਬੀਰ ਸਿੰਘ ਨੂੰ ਖਹਿਰਾ ਛੋਟਾ ਜਿਹਾ ਆਗੂ ਸਮਝਦਾ, ਫਿਰ ਭਾਈ ਧੰਨ ਹੈ ਇਹਨਾਂ ਨੂੰ, ਰੱਬ ਹੀ ਬਚਾਵੇ ਇਹਨਾਂ ਦੀ ਪਾਰਟੀ। ਜਵਾਬ ਦਿਓ ਬੁੱਟਾ ਸਿੰਘ ਬਰਾਗੀ ਇਹਨਾਂ ਸਾਰੇ ਇਲਜ਼ਾਮਾਂ ਦਾ। ਆ ਹੁਣੇ ਕਿਹਾ ਉਹਨੇ 5 ਮਿੰਟ ਪਹਿਲਾਂ ਸਾਡਾ ਛੋਟਾ ਜਾਗੂ ਮੇਰੇ ਕੋਲ ਹੈਗਾ, ਬੋਲੋ ਬੋਲੋ ਜਵਾਬ ਦੇਣਾ ਬੂਟਾ ਸਿੰਘ ਨੂੰ। ਮੈਂ ਟਿੰਗਰਾ ਸਾਹਿਬ ਸਿਆਣੇ ਨੇ ਵੱਡੇ ਨੇ, ਮੈਂ ਸ਼ਬਦ ਉਹ ਨਹੀਂ ਬੋਲਣਾ ਚਾਹੁੰਦਾ ਵੀ ਇਹ ਝੂਠ ਨਾ ਬੋਲਣ। ਬਲਬੀਰ ਸਿੰਘ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ ਮੈਂ, ਤਾਂ ਤੁਹਾਡੇ ਪਹਿਲੀ ਸਟੇਟਮੈਂਟ ਇੱਥੇ ਹੋ ਜੂਗੀ ਦੀ ਗੱਲ ਕਰ ਰਿਹਾ ਵਾ, ਤੁਸੀਂ ਐਵੇਂ ਝੂਠ ਨਾ ਬੋਲੀ ਚੱਲੋ। ਅਸੀਂ ਵੀ ਸਟੇਟਮੈਂਟ ਸੁਣੀ ਆ, ਮੀਡੀਆ ਨੇ ਦਿਖਾਈ ਵੀ ਆ, ਐਵੇਂ ਆਪਾਂ ਇੱਧਰ ਉੱਧਰ ਲੀਆਂ ਉਦਾਹਰਣਾਂ ਦੇ ਕੇ ਵੱਡੀ ਸਾਰੀ ਗੱਲ ਨਾ ਕਰੀਏ। ਜਿੱਥੋਂ ਤੱਕ ਕੇਪੀ ਸਿੰਘ ਜੀ, ਮੈਂ ਹੈਰਾਨੀ ਆ, ਇੰਨੇ ਪੜ੍ਹੇ ਲਿਖੇ ਬੰਦੇ ਵੀ ਇਹੋ ਜਿਹੀ ਭਾਸ਼ਾ ਬੋਲਦੇ ਆ ਵੀ ਉਹ ਪੜ੍ਹਦਾ ਲਿਖਦਾ ਨੀ ਗਾ, ਉਹਨੂੰ ਪਤਾ ਨੀ ਗਾ, ਤਾਂ ਇੱਕ ਸਾਡੇ ਸਾਡੇ ਵਰਗੇ ਪਿੰਡਾਂ ਨਾਲੋਂ ਗਵਾਰਾਂ ਨਾਲੋਂ ਵੀ ਮਾੜੀ ਭਾਸ਼ਾ ਵਾ। ਕਮਿਸ਼ਨ ਨੂੰ ਕਹਿੰਦਾ ਹਿੰਦੁਸਤਾਨ ਵਿੱਚ ਮੈਂ ਦੱਸਦਾ ਤੁਸੀਂ ਉਧਰ ਨੂੰ ਲੈ ਚਲੋ। ਇੱਕ ਮਿੰਟ ਹਰਦੀਪ ਸਿੰਘ ਕਰਾ, ਇੱਕ ਮਿੰਟ ਹਰਦੀਪ ਸਿੰਘ ਕਰਾ, ਸੁਣ ਲਓ ਕਾਂਗਰਸ ਪਾਰਟੀ ਨੇ ਤੁਹਾਨੂੰ ਮਿਨਿਸਟਰ ਨਹੀਂ ਬਣਾ ਦੇਣਾ। ਓ ਯਾਰ ਜੱਟ ਪਰੇ ਬਖਲਾਓਗੇ ਪੰਜਾਬ ਦੇ, ਥੋੜਾ ਜਿਹਾ ਵਾਸਤੇ ਕਾਂਗਰਸ ਰਾਜਨੀਤੀ ਹੈ, ਥੋੜਾ ਜਿਹਾ ਹੌਸਲਾ ਰੱਖੋ। ਅਸੀਂ ਕਾਂਗਰਸ ਪੰਜਾਬ ਵਾਸਤੇ ਜੁੜਦੇ ਬਰਾਗੀ ਬੁੱਢੇ ਬਰਾਗੀ ਤੁਸੀਂ ਇੱਧਰ ਗੱਲ ਕਰੋ, ਇੱਧਰ ਗੱਲ ਕਰੋ ਬੁੱਢੇ ਬਰਾਗੀ, ਜਵਾਬ ਦਿਓ। ਦੇਖੋ ਜਿੱਥੋਂ ਤੱਕ ਅਸੀਂ ਕਾਂਗਰਸ ਪੰਜਾਬ ਨੂੰ ਵਿਚਾਲੇ ਜੁਆਇਨ ਕੀਤਾ, ਤੁਸੀਂ ਬਚੋ ਪਹਿਲਾਂ ਆਮ ਆਦਮੀ ਪਾਰਟੀ ਤੁਸੀਂ ਜਿਹੋ ਜਿਹੀ ਵਿਚਾਲੀ, ਹੁਣ ਕਾਂਗਰਸ ਵਿਚਾ ਲਓਗੇ, ਉਹ ਜਾਂ ਤੁਸੀਂ ਪੰਜਾਬ ਪਹੁੰਚਾਓਗੇ, ਜਾਣਦੇ ਆ ਅਸੀਂ ਤੁਹਾਨੂੰ ਇਹੋ ਜੀਆਂ ਗੱਲਾਂ ਕਰੀਏ, ਕਿਸ ਤਰ੍ਹਾਂ ਜਾਣਦੇ ਆ ਇਹਨਾਂ ਨੂੰ ਚੁੱਪ ਕਰਾਉਣ ਦਾ। ਚਲੋ ਇੱਕ ਮੈਂ ਥੋੜਾ ਬ੍ਰੇਕ ਲੈ ਲਵਾਂ, ਸ਼ਾਇਦ ਚੁੱਪ ਕਰ ਜਾ, ਮੈਂ ਚਾਹੁੰਦਾ ਥੋੜਾ ਸੰਜੀਦਾ ਚਰਚਾ ਹੋਵੇ, ਚਲੋ ਮੈਂ ਸੰਜੀਦਾ ਚਰਚਾ ਹੋਵੇ। ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਮੈਂ ਸਵਾਲ ਇਹ ਕੀਤਾ ਸੀ ਰੈਫਰੈਂਡਮ ਤੇ ਕਿਹੜੀ ਰਾਜਨੀਤੀ ਕੀ ਚਾਹੁੰਦੀ ਹੈ ਤੇ ਕਦੋਂ ਚਾਹੁੰਦੀ ਹੈਗੀ ਹੈ। ਸਵਾਲ ਇਹ ਬਹੁਤ ਮਹੱਤਵਪੂਰਨ ਹੈਗਾ, ਰੈਫਰੈਂਡਮ ਦਾ ਅਸਲ ਮਕਸਦ ਕੀ ਹੈਗਾ, ਰੈਫਰੈਂਡਮ ਦਾ ਭਵਿੱਖ ਕੀ ਹੈਗਾ, ਇਹ ਸਾਰੇ ਗੱਲਾਂ ਤੇ ਸਾਰੇ ਮੁੱਦਿਆਂ ਤੇ ਚਰਚਾ ਕਰਨੀ ਬਣਦੀ ਹੈ। ਬ੍ਰੇਕ ਤੋਂ ਬਾਅਦ ਕੋਸ਼ਿਸ਼ ਕਰਾਂਗੇ ਇਹ ਸਵਾਲ ਲੈ ਜਾ। ਰੈਫਰੈਂਡਮ ਨੂੰ ਰੇੜਕਾ ਸਾਬਤ ਕਰਨ 'ਚ ਮਸਰੂਫ ਸਿਆਸਤ ਦੀ ਕਨਫਿਊਜ਼ਨ ਕੀ ਹੈ, ਅਤੇ ਸੁਖਪਾਲ ਸਿੰਘ ਖਹਿਰਾ ਨੇ ਜਦੋਂ ਕੇਜਰੀਵਾਲ ਦੇ ਹੱਕ ਵਿੱਚ ਮੈਮੋਰੈਂਡਮ ਦੇਣ ਗਏ ਸੀਗੇ ਗਵਰਨਰ ਸਾਹਿਬ ਨੂੰ, ਉਸ ਤੋਂ ਬਾਅਦ ਬਾਹਰ ਨਿਕਲ ਕੇ ਕੀ ਕਿਹਾ ਸੀਗਾ, ਪਹਿਲਾਂ ਉਹ ਸੁਣ ਲਈਏ। ਜੋ ਪੰਜਾਬ ਦੇ ਵਿੱਚ ਪੰਜਾਬੀਆਂ ਅਤੇ ਸਿੱਖਾਂ ਦੇ ਨਾਲ ਵਿਤਕਰਾ ਕੀਤਾ ਗਿਆ ਪਿਛਲੇ 34 ਸਾਲ ਪਹਿਲਾਂ, ਚਾਹੇ ਉਹ ਦਰਬਾਰ ਸਾਹਿਬ 'ਤੇ ਹਮਲੇ ਦੀ ਗੱਲ ਹੈ, ਚਾਹੇ ਉਹ ਸਿੱਖਾਂ ਦੇ ਕਤਲੇਆਮ ਦੀ ਗੱਲ ਹੈ, 34 ਸਾਲ ਤੋਂ ਬਾਅਦ ਅੱਜ ਤੱਕ ਇਨਸਾਫ ਨਹੀਂ ਦਿੱਤਾ ਗਿਆ। ਇਸ ਲਈ ਜਿਹੜੇ ਲੋਕ ਆਜ਼ਾਦ ਦੇਸ਼ਾਂ ਦੀ ਸੋਇਲ 'ਤੇ ਰਹਿੰਦੇ ਨੇ, ਅਗਰ ਉਹ ਕੋਈ ਇਸ ਤਰ੍ਹਾਂ ਦਾ ਰੈਫਰੈਂਡਮ ਕਰਦੇ ਆ, ਉਹ ਮੇਰਾ ਖਿਆਲ ਹੈ ਆਪਣੇ ਹਕੂਕ ਦੇ ਅੰਦਰ ਰਹਿ ਕੇ ਕਰ ਰਹੇ ਨੇ। ਇਸ ਲਈ ਇਸ ਗੱਲ ਦਾ ਨੂੰ ਪੈਦਾ ਕਰਨ ਵਾਲੇ ਇੱਥੋਂ ਦੀ ਬੇਇਨਸਾਫ ਪ੍ਰਣਾਲੀ ਆ ਜਿਸ ਨੇ ਇਹ ਗੱਲ ਨੂੰ ਇਸ ਜਜ਼ਬਾਤਾਂ ਨੂੰ ਭੜਕਾ ਕੇ ਇਸ ਲੈਵਲ ਤੱਕ ਲਿਆਂਦਾ। ਚਾਹੇ ਉਹ ਆਪਣੇ ਹਕੂਕ 'ਚ ਰਹਿ ਕੇ ਰੈਫਰੈਂਡਮ ਦੀ ਗੱਲ ਕਰ ਰਹੇ, ਰੈਫਰੈਂਡਮ ਉਹ ਯੂਕੇ 'ਚ ਅਮਰੀਕਾ ਜੀ ਨੇ ਰੈਫਰੈਂਡਮ ਪੰਜਾਬ 'ਚ ਕਰਾਉਣਾ ਚਾਹੁੰਦੇ, ਤੁਸੀਂ ਰੈਫਰੈਂਡਮ ਦੇ ਹੱਕ 'ਚ ਹੈਗੇ ਜਾਂ ਨਹੀਂ ਹੈਗੇ? ਨਹੀਂ, ਅਸੀਂ ਤਾਂ ਗਵਰਨਮੈਂਟ ਆਫ ਜਿਹੜਾ ਕੰਸਟੀਟਿਊਸ਼ਨ ਆਫ ਇੰਡੀਆ ਨੂੰ ਅਸੀਂ ਅਲੀਜੈਂਸ ਉਹ ਕਰਦੇ ਹਾਂ, ਸਾਡਾ ਇਸ ਰੈਫਰੈਂਡਮ ਨਾਲ ਕੋਈ ਤੁਲਕ ਨਹੀਂ ਗਾ। ਬਟ ਸਮਥਿੰਗ ਵਿਚ ਇਜ਼ ਹੈਪਨਿੰਗ ਇੰਟਰਨੈਸ਼ਨਲੀ ਐਂਡ ਇਟ ਇਜ਼ ਹੈਪਨਿੰਗ ਬਿਕੋਜ਼ ਆਫ ਦੀ ਇਨਜਸਟਿਸ ਮੀਟਡ ਆਊਟ ਟੂ ਸਿੱਖਸ ਐਂਡ ਪੰਜਾਬੀਜ਼ ਫੋਰ ਦਾ ਲਾਸਟ 34 ਈਅਰਸ, ਸੋ ਇਟ ਇਜ਼ ਟੇਕਿੰਗ ਪਲੇਸ। ਆਪਾਂ ਰੋਕ ਸਕਦੇ ਕਿਸੇ ਨੂੰ? ਤੁਸੀਂ ਪੰਜਾਬ, ਤੁਸੀਂ ਕਿਸੇ ਨੂੰ, ਤੁਸੀਂ ਵਿਦੇਸ਼ਾਂ 'ਚ ਰਹਿੰਦੇ ਆਜ਼ਾਦ ਮੁਲਕਾਂ ਦੇ ਲੋਕਾਂ ਨੂੰ ਕਿਸੇ ਗੱਲ ਤੋਂ ਰੋਕ ਸਕਦੇ ਹੋ? ਉਹਨਾਂ ਦੇ ਜਜ਼ਬਾਤ ਹਰਟ ਨੇ, ਦੇਅਰਫੋਰ ਵਟ ਐਵਰ ਦੇ ਆਰ ਡੂਇੰਗ, ਦੇ ਆਰ ਡੂਇੰਗ ਵਿਦ ਇਨ ਦੇਅਰ ਰਾਈਟਸ। ਥੈਂਕ ਯੂ। ਬੁੱਢਾ ਸਿੰਘ ਬਰਾਗੀ, ਅੱਜ ਦੇਖੋ ਇੱਕ ਤਾਂ ਜਿਹੜੀ ਬੜੀ ਤਕੜੀ ਕਨਫਿਊਜ਼ਨ ਕਿੰਗਰਾ ਸਾਹਿਬ ਨੇ ਕ੍ਰੀਏਟ ਕੀਤੀ ਸੀਗੀ ਵੀ ਖਹਿਰਾ ਸਾਹਿਬ ਨੇ ਕਿਹਾ ਇੱਥੇ ਹੋ ਜੂਗਾ ਤਾਂ
ਇਹਨਾਂ ਦੇ ਸਪੈਸੀਫਿਕ ਵਰਡ ਸੀ ਉਹ ਰਿਕਾਰਡਡ ਵੀ ਆ ਕੇਪੀ ਸਿੰਘ ਜੀ ਤੁਹਾਡੇ ਕੋਲੇ ਪਲੀਜ਼ ਤੁਸੀਂ ਵਿੱਚ ਇੰਟਰਪਟ ਕਰਨ ਦੀ ਇੱਕ ਆਦਤ ਛੱਡੀਏ ਸਾਰੇ ਸਾਲ ਸਾਲ ਹੋ ਗਿਆ ਆਉਂਦਿਆਂ ਨੂੰ ਡਿਬੇਟਾਂ ਤੇ ਇਹੋ ਜਿਹੀ ਕਿੰਗ ਆਪਣੇ ਖਹਿਰਾ ਸਾਹਿਬ ਨੇ ਗੱਲ ਕੋਈ ਨਹੀਂ ਕਹੀ ਉਹਨਾਂ ਨੇ ਕਿਹਾ ਜੇ ਕੋਈ ਉਹ ਉਧਰਲੇ ਦੇਸ਼ਾਂ ਮੈਂ ਤੁਹਾਡੀ ਗੱਲ ਦੀ ਰਿਸਪੈਕਟ ਕਰਦਾ ਖਹਿਰਾ ਸਾਹਿਬ ਨੇ ਗੱਲ ਨਹੀਂ ਕਹੀ ਫਿਰ ਤੁਹਾਡੀ ਪਾਰਟੀ ਵੱਖ ਹੋਣ ਲੱਗਾ ਉਹਨਾਂ ਨੇ ਮਿੰਟ ਕਿਉਂ ਲਾਇਆ ਮੈਨੂੰ ਇਹ ਸਵਾਲ ਦੀ ਸਮਝ ਨਹੀਂ ਆਉਂਦੀ ਡਾਕਟਰ ਬਲਬੀਰ ਸਿੰਘ ਟਵੀਟ ਕਰਦੇ ਮਾਈ ਡੀਅਰ ਖਹਿਰਾ ਜੀ ਕਾਲਡ 5 ਟਾਈਮਸ 15 ਜੂਨ ਔਨ ਯੂਅਰ ਪਰਸਨਲ ਨੰਬਰ ਵੀ ਤਾਂ ਆਪਸ ਗੱਲ ਨਹੀਂ ਕਰਦੇ ਪਏ ਮੈਂ ਡਿਊ ਰਿਗਾਰਡ ਮੈਂ ਕਹਿੰਦਾ ਮੈਂ ਇਸ ਚੀਜ਼ ਤੇ ਸਾਡੀ ਇਹ ਪਾਰਟੀ ਦਾ ਮਸਲਾ ਕਿਤੇ ਨਾ ਕਿਤੇ ਕੁਛ ਨਾ ਕੁਛ ਸਾਨੂੰ ਗੰਭੀਰ ਹੋਣ ਦੀ ਲੋੜ ਆ ਮੈਨੂੰ ਸ਼ਰਮ ਨਹੀਂ ਆਉਂਦੀ ਤੁਹਾਡੇ ਟੀਵੀ ਤੇ ਇਹ ਗੱਲ ਕਹਿੰਦਿਆਂ ਨੂੰ ਉਹ ਮੇਰੀ ਪਾਰਟੀ ਦਾ ਮਸਲਾ ਵਾ ਮੈਂ ਉਸ ਨੂੰ ਨਾ ਜ਼ਿਆਦਾ ਖਰੀਦਾਂ ਮੈਨੂੰ ਲੱਗਦਾ ਮੇਰੇ ਲਈ ਤੇ ਮੇਰੀ ਪਾਰਟੀ ਲਈ ਉਹੀ ਬਣਿਆ ਰਹੂਗਾ ਯਾਨੀ ਕਿ ਜੇ ਕਿਹਾ ਜਾਵੇ ਤੁਹਾਡੀ ਪਾਰਟੀ ਨੂੰ ਰੈਫਰੈਂਡਮ ਦੀ ਲੋੜ ਹੈਗੀ ਆ ਨਹੀਂ ਲੋੜ ਨਹੀਂ ਹੈਗੀ ਸਰ ਲੋੜ ਨਹੀਂ ਹੈਗੀ ਪਰ ਜਿਹੜੇ ਇੰਟਰਨਲ ਸਟੇਟਮੈਂਟਾਂ ਉਵੇਂ ਦੀਆਂ ਆ ਰਹੀਆਂ ਸਾਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਆ ਹਾਂ ਪਰ ਜਿੱਥੋਂ ਤੱਕ ਗੱਲ ਪਹਿਲਾਂ ਆਈ ਸੀ ਵੀ ਫਲਾਨਾ ਦੇਸ਼ ਫਲਾਨਾ ਸਟੇਟ ਨਹੀਂ ਬਣਿਆ ਹਿੰਦੁਸਤਾਨ ਵਿੱਚ 29 ਦੇਸ਼ ਨੇ ਤਾਮਿਲਨਾਡੂ ਹੋਰ ਦੇਸ਼ ਬਥੇਰੇ ਉਦੋਂ ਭਾਸ਼ਾ ਦੇ ਆਧਾਰ ਤੇ ਬਣੇ ਸੀ ਪਰ ਪੰਜਾਬ ਨੂੰ ਭਾਸ਼ਾ ਦੇ ਹਦਾਰ ਬਣਨ ਲਈ ਆਪਦੀ ਇੱਕ ਜਦੋਂ ਜਹਿਦ ਇੱਕ ਲੰਮੀ ਚੌੜੀ ਲੜਾਈ ਲੜਨੀ ਪਈ ਸੀ ਬਾਕੀ ਮੈਂ ਗੱਲ ਕਰਾਂ ਬੀਜੇਪੀ ਬਾਕੀ ਜੀ ਦੇਸ਼ ਦੀ ਗੱਲ ਆ ਸੂਬਿਆਂ ਦੀ ਗੱਲ ਕਰੋ ਤੁਸੀਂ ਦੇਸ਼ ਕਹਿਤਾ ਜੀ ਕੋਈ ਨਾ ਕੋਈ ਠੀਕ ਆ ਸੌਰੀ ਤੁਸੀਂ ਬੀਜੇਪੀ ਦੀ ਗੱਲ ਕਰਾਂ ਸਾਡੇ ਦੋਹਰੇ ਚਿਹਰੇ ਦੀ ਗੱਲ ਕਰਦੇ ਨੇ ਇਹਨਾਂ ਦੇ ਤਿੰਨ ਚਾਰ ਚਿਹਰੇ ਆ ਉਹ ਕਿਸੇ ਨੂੰ ਸਾਰਿਆਂ ਨੂੰ ਦੱਸਦੇ ਆ ਮੰਨਦੇ ਨਹੀਂ ਇਹ ਮੈਨੂੰ ਇੱਕ ਦੱਸ ਦੇਣ ਵੀ ਇਹ ਮਹਾਤਮਾ ਗਾਂਧੀ ਦੇ ਨਾਲ ਆ ਜਾਂ ਨੱਥੂ ਰਾਮ ਗੋਡਸੇ ਦੇ ਨਾਲ ਆ ਕਹਿ ਦੇਣ ਜਿਹੜਾ ਮਹਾਤਮਾ ਗਾਂਧੀ ਦਾ ਕਾਤਲ ਸੀ ਨੱਥੂ ਰਾਮ ਗੋਡਸੇ ਮੁਰਦਾਬਾਦ ਹਰਜੀਤ ਗਰੇਵਾਲ ਜੀ ਕਹਿ ਦੇਣ ਨਹੀਂ ਕਹਿਣਗੇ ਕਿਉਂਕਿ ਇਹਨਾਂ ਦੇ ਕਈ ਚਿਹਰੇ ਨੇ ਇਹ ਦਿੱਲੀ ਵਿੱਚ ਕੁਛ ਹੋਰ ਨੇ ਜੇ ਐਂਡ ਕੇ ਦੇ ਵਿੱਚ ਕੁਛ ਹੋਰ ਨੇ ਸੋ ਇਹ ਜਿਹੜੀਆਂ ਗੱਲਾਂ ਹੈਗੀਆਂ ਬਾਕੀ ਮੈਂ ਵਕੀਲ ਸਾਹਿਬ ਦੀ ਗੱਲ ਨਾਲ ਸਹਿਮਤ ਹਾਂ ਕੋਈ ਜਿੱਥੋਂ ਤੱਕ ਮੈਂ ਕੇਪੀ ਸਿੰਘ ਜੀ ਸਰਚ ਕੀਤੀ ਹੈ ਕੋਈ ਵੀ ਇਹੋ ਜਿਹੀ ਲਾਅ ਦੀ ਉਲੰਘਣਾ ਨਹੀਂ ਹੋਈ ਜੇ ਬੀਜੇਪੀ ਦਾ 56 ਇੰਚ ਦਾ ਸੀਨਾ ਸੀ ਨਾ 4 ਸਾਲ ਬੀਤ ਗਏ ਆ ਐਕਸਟ੍ਰਾਡੀਸ਼ਨ ਟ੍ਰੀਟੀ ਤਹਿਤ ਉਹ ਜਿੰਨੇ ਵੀ ਅੱਤਵਾਦੀ ਵੱਖਵਾਦੀ ਜਿਹੜੇ ਸਾਡੇ ਦੇਸ਼ ਨੂੰ ਨੁਕਸਾਨ ਪਹੁੰਚਾਉਂਦੇ ਉੱਧਰ ਰਹਿੰਦੇ ਆ ਉਹਨਾਂ ਨੂੰ ਇੱਥੇ ਲਿਆ ਕੇ ਸਜ਼ਾਵਾਂ ਦੇ ਦਿੱਤੀਆਂ ਸਨ ਤੀਆਂ ਪਰ ਨਹੀਂ ਹੋਇਆ ਰੈਫਰੈਂਡਮ 2020 ਨਿੰਦਾ ਕਰਦੇ ਹੋ ਰੈਫਰੈਂਡਮ 2020 ਦੀ ਨਿੰਦਾ ਬਿਲਕੁਲ ਅਸੀਂ ਉਹਨੂੰ ਸਪੋਰਟ ਹੀ ਨਹੀਂ ਕਰਦੇ ਨਹੀਂ ਨਹੀਂ ਸਪੋਰਟ ਨਹੀਂ ਕਰਦੇ ਨਿੰਦਾ ਕਰਦੇ ਹੋ ਸਪੋਰਟ ਹੀ ਨਹੀਂ ਕਰਦੇ ਨਿੰਦਾ ਕਰਦੇ ਹੋ ਮੈਂ ਬੜਾ ਸਿੱਧਾ ਸਵਾਲ ਕਰਦਾ ਨਿੰਦਾ ਕਰਦੇ ਦੇਖੋ ਅਸੀਂ ਜਿਹੜੀ ਇਹੋ ਜਿਹੀਆਂ ਸੁਰਾਂ ਇਹੋ ਜਿਹੀਆਂ ਗੱਲਾਂ ਉੱਠਦੀਆਂ ਕਿਉਂ ਨੇ ਸਵਾਲ ਤਾਂ ਜ਼ਰੂਰ ਉੱਠਦਾ ਸੀ ਬਰਾ ਕਿ ਮੈਨੂੰ ਨਾਲ ਜਾਓ ਤੁਸੀਂ ਮੈਨੂੰ ਨਾਲ ਜਾਓ ਮੈਂ ਸਵਾਲ ਲੈਣ ਜਾਂ ਮੈਂ ਸਵਾਲ ਬੜਾ ਸਿੱਧਾ ਕਰਦਾ ਪਰ ਆਨਸਰ ਇੱਕ ਪੇਜ ਦਾ ਇੱਕ ਮਿੰਟ ਹਰਦੀਪ ਸਿੰਘ ਪਰ ਮੇਰਾ ਇੱਕ ਮਿੰਟ ਬੁੱਢਾ ਸਿੰਘ ਬਰਾ ਕਿ ਮੇਰੀ ਗੱਲ ਸੁਣ ਲਓ ਪਹਿਲਾਂ ਚੱਲ ਕੋਲਿਆ ਕੁਝ ਇੱਕ ਮਿੰਟ ਹਰਦੀਪ ਸਿੰਘ ਕਹਿੰਦਾ ਰੱਸੀ ਲੈਣ ਗਿਆ ਬੁੱਢਾ ਸਿੰਘ ਬਰਾ ਕਿ ਮੈਂ ਸਵਾਲ ਬੜਾ ਸਿੱਧਾ ਕੀਤਾ ਤੁਸੀਂ ਕਿਹਾ ਵੀ ਸਾਡੀ ਪਾਰਟੀ ਦਾ ਇੰਟਰਨਲ ਮੈਟਰ ਹੈ ਸਾਡੀ ਪਾਰਟੀ ਇਸ ਮੁੱਦੇ ਤੇ ਵੰਡੀ ਗਈ ਹੈ ਸਾਨੂੰ ਸਿਰ ਜੋੜ ਕੇ ਬਹਿਣਾ ਪਊਗਾ ਮੇਰਾ ਸਵਾਲ ਬੜਾ ਸਿੱਧਾ ਰੈਫਰੈਂਡਮ 2020 ਦੀ ਆਮ ਆਦਮੀ ਪਾਰਟੀ ਨਿੰਦਾ ਕਰਦੀ ਹੈ ਜਾਂ ਨਹੀਂ ਬਿਲਕੁਲ ਅਸੀਂ ਨਹੀਂ ਚਾਹੁੰਦੇ ਪੰਜਾਬ ਦੀ ਸ਼ਾਂਤੀ ਕਿਸੇ ਵੀ ਤਰ੍ਹਾਂ ਨਾਲ ਭੰਗ ਹੋਵੇ ਕੋਈ ਵੀ ਉਹਦੀ ਗੱਲ ਨਿੰਦਾ ਕਰਦੇ ਹੋਵੇ ਕੋਈ ਇਹ ਜੀ ਠੀਕ ਹੈ ਹਰਜੀਤ ਗਾਇਵਾਲ ਇਹਨਾਂ ਨਿੰਦਾ ਕੀਤੀ ਹੈ ਹੁਣ ਸੈਟੀਸਫਾਈਡ ਹੋ ਕਿ ਨਹੀਂ ਇਸ ਤਰ੍ਹਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਮੁੱਖ ਮੰਤਰੀ ਤੋਂ ਬਾਅਦ ਪੰਜਾਬ ਦੇ ਦੂਸਰੇ ਮਹੱਤਵਪੂਰਨ ਵਿਅਕਤੀ ਨੇ ਵਿਰੋਧੀ ਧਿਰ ਦੇ ਨੇਤਾ ਦੀ ਵੀ ਉਨੀ ਗੱਲ ਹੁੰਦੀ ਹੈ ਔਰ ਉਹ ਜ਼ਿਆਦਾ ਜ਼ਿੰਮੇਦਾਰ ਹੋਣਾ ਚਾਹੀਦਾ ਜੋ ਉਹਨਾਂ ਨੇ ਗੱਲਾਂ ਕੀਤੀਆਂ ਨੇ ਅਸੀਂ ਤੁਸੀਂ ਸੁਣਵਾਈਆਂ ਵੀ ਨੇ ਅਸੀਂ ਵੀ ਸੁਣੀਆਂ ਨੇ ਉਹ ਠੀਕ ਨਹੀਂ ਹੈ ਉਹ ਇੱਕ ਇਸ ਤਰ੍ਹਾਂ ਦੀਆਂ ਗੱਲਾਂ ਕਰਨਾ ਪੰਜਾਬ ਦੇ ਨਾਲ ਨਾ ਇਨਸਾਫੀ ਪੰਜਾਬੀਆਂ ਨਾਲ ਇਹ ਸਾਡੇ ਦੇਸ਼ ਦਾ ਔਰ ਸਾਡੇ ਸੂਬੇ ਦਾ ਮਸਲਾ ਇਹਨੂੰ ਅੰਤਰਰਾਸ਼ਟਰੀ ਪੱਧਰ ਤੇ ਨਾ ਚੱਕਣਾ ਨਾਇਨਸਾਫੀ ਨਹੀਂ ਹੋਈ ਤੁਸੀਂ ਬਤੌਰ ਸਿੱਖ ਇਹ ਗੱਲ ਐਡਮਿਟ ਕਰਦੇ ਹੋ ਜਾਂ ਨਹੀਂ ਪਰ ਸੁਖਪਾਲ ਸਿੰਘ ਖਹਿਰਾ ਜਿਸ ਤਰ੍ਹਾਂ ਇਹ ਗੱਲਾਂ ਉਠਾ ਰਿਹਾ ਉਸ ਨਾਲ ਇਹ ਸਾਫ਼ ਸਾਬਤ ਹੋ ਗਿਆ ਕਿ ਆਮ ਆਦਮੀ ਪਾਰਟੀ ਦੇਸ਼ ਵਿਰੋਧੀ ਗਤੀਵਿਧੀਆਂ 'ਚ ਸ਼ਾਮਲ ਆ ਔਰ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜਾਬ ਬਚਾ ਲਿਆ ਇਹਨਾਂ ਤੋਂ ਨਹੀਂ ਤਾਂ ਇਹ ਬਹੁਤ ਬੁਰੀ ਹਾਲਤ ਕਰ ਦਿੰਦਾ ਹਰਜੀਤ ਸਿੰਘ ਇੰਗਰਾ ਪੰਜਾਬੀਆਂ ਨਾਲ ਸਿੱਖਾਂ ਨਾਲ ਨਾਇਨਸਾਫੀ ਹੋਈ ਤੁਸੀਂ ਇਸ ਗੱਲ ਦੀ ਹਮਾਇਤ ਕਰਦੇ ਹੋ ਜਾਂ ਨਹੀਂ ਕਰਦੇ ਦੇਖੋ ਜੇ ਕੋਈ ਕਿਤੇ ਵੀ ਇਤਿਹਾਸ ਦੇ ਵਿੱਚ ਕੋਈ ਮਾੜੀ ਘਟਨਾ ਹੋਈ ਹੈ ਉਹਦਾ ਸਫ਼ਰ ਕੀਤਾ ਪੰਜਾਬ ਨੇ 25-30 ਸਾਲ ਉਹ 25-30 ਸਾਲ ਕੀ ਸੁਖਪਾਲ ਸਿੰਘ ਖਹਿਰਾ ਦੁਬਾਰਾ ਲਿਆਉਣਾ ਚਾਹੁੰਦਾ ਇਹੋ ਜਿਹੀਆਂ ਗੱਲਾਂ ਕਰਕੇ ਹਰਜੀਤ ਸਿੰਘ ਇੰਗਰਾ ਤੁਸੀਂ ਬਤੌਰ ਕਾਂਗਰਸ ਪਾਰਟੀ ਦੇ ਨੁਮਾਇੰਦੇ ਇੱਥੇ ਬੈਠੇ ਹੋ ਜੇ ਸੁਖਪਾਲ ਸਿੰਘ ਖਹਿਰਾ ਨੇ ਗੱਲ ਕਹੀ ਹੈ ਕਿ ਇੰਜਸਟਿਸ ਹੋਇਆ 34 ਸਾਲਾਂ ਦੇ ਵਿੱਚ ਤੁਸੀਂ ਉਸ ਦੇ ਨਾਲ ਤਾਂ ਖੜੋ ਨਾ ਉਸ ਲਾਈਨ ਦੇ ਨਾਲ ਖੜਦੇ ਹੋ ਕਿ ਨਹੀਂ ਖੜਦੇ ਤੁਸੀਂ ਦੇਖੋ ਇਸ ਤਰ੍ਹਾਂ ਹੁੰਦਾ ਫੈਡਰਲ ਢਾਂਚੇ ਦੇ ਵਿੱਚ ਜਦੋਂ ਦੇਖੋ ਪਰਿਵਾਰ ਜੁਆਇੰਟ ਪਰਿਵਾਰ ਹੁੰਦੇ ਆ ਉਹਨਾਂ ਪਰਿਵਾਰਾਂ ਦੇ ਵਿੱਚ ਵੱਡਾ ਭਰਾ ਜ਼ਿਆਦਾ ਪੈਸੇ ਕਮਾ ਸਕਦਾ ਛੋਟਾ ਘੱਟ ਕਮਾ ਸਕਦਾ ਹਰਦੀਪ ਸਿੰਘ ਇੰਗਰਾ ਬਹੁਤ ਸਿੱਧਾ ਸਵਾਲ ਤੁਹਾਨੂੰ ਕਰ ਰਿਹਾ ਮੈਂ ਇੰਜਸਟਿਸ ਹੋਇਆ 34 ਸਾਲਾਂ ਜਾਂ ਨਹੀਂ ਹੋਇਆ ਦੇਖੋ ਇਨਜਸਟਿਸ ਤੁਸੀਂ ਕਿਹਨੂੰ ਕਹਿੰਦੇ ਹੋ ਰਿਸੋਰਸਿਸ ਜਿਹੜੇ ਆ ਤੁਸੀਂ ਇੱਕ ਦੇਖੋ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਪਹਿਲੀ ਗੱਲ ਤਾਂ ਸਾਡੇ ਕੈਪਟਨ ਅਮਰਿੰਦਰ ਸਿੰਘ ਨੇ
ਪਾਣੀਆਂ ਦੇ ਇਨਜਸਟਿਸ ਮੇਰੇ ਨਾਲ ਸਹਿਮਤ ਹੋ ਜਾਂ ਨਾ ਹੋ ਹਰਦੀਪ ਸਿੰਘ ਕਿੰਗਰਾ ਸੁਖਪਾਲ ਸਿੰਘ ਖਹਿਰਾ ਨੇ ਗੱਲ ਕਹੀ ਹੈ ਇਨਜਸਟਿਸ ਹੋਇਆ 34 ਸਾਲਾਂ ਦੇ ਵਿੱਚ ਪੰਜਾਬ ਦੇ ਇਤਵਾਗ ਰੱਖਦੇ ਹੋ ਇਨਜਸਟਿਸ ਹੋਇਆ ਪੰਜਾਬ ਦੇ ਲੀਡਰ ਕਿੱਥੇ ਗਏ ਸੀ ਉਦੋਂ ਜਦੋਂ ਇਨਜਸਟਿਸ ਹੋਇਆ ਉਹ ਇਨਜਸਟਿਸ ਦਾ ਮਤਲਬ ਹੈ ਕਿ ਤੁਸੀਂ ਰੈਫਰੈਂਡਮ ਕਰੋ ਇੱਥੇ ਇਹ ਗੱਲ ਤੁਸੀਂ ਤੁਸੀਂ ਮੰਨਦੇ ਹੋ ਕਿ ਜੇ ਇਨਜਸਟਿਸ ਹੋਇਆ ਤਾਂ ਉਹਦਾ ਰੈਫਰੈਂਡਮ ਕਰਾ ਦਿਓ ਇੱਥੇ ਇਨਜਸਟਿਸ ਹਾਊ ਕੈਨ ਯੂ ਕੰਪੇਅਰ ਦੀ ਟੂ ਥਿੰਗਸ ਤੁਸੀਂ ਕਹਿੰਦੇ ਹੋ ਅਸੀਂ ਦੇਸ਼ ਨਾਲੋਂ ਅੱਡ ਹੋਣ ਦਾ ਰੈਫਰੈਂਡਮ ਕਰਾਉਣਾ ਚਾਹੁੰਦੇ ਆ ਤੁਸੀਂ ਕਹਿੰਦੇ ਹੋ ਇਹ ਹੋ ਜਾਣੀ ਅਸੀਂ ਕਰਾਉਣਾ ਚਾਹੁੰਦੇ ਆ ਇਨਜਸਟਿਸ ਐਵੇਂ ਗਲਤ ਦੁਬਾਰਾ ਹੋਰ ਇੱਕ ਮਿੰਟ ਇੱਥੇ ਬ੍ਰੈਕ ਨਹੀਂ ਇਸ ਵਾਲਾ ਬਾਤ ਨਾ ਇੱਕ ਮਿੰਟ ਕਿਊਬਕ ਤੇ ਸਕਾਟਲੈਂਡ ਦਾ ਨਾਮ ਕਿਉਂ ਲਿਆ ਕਰ ਰਹੇ ਸਕਾਟਲੈਂਡ ਦਾ ਨਾਮ ਲਿਆ ਕਿ ਨਹੀਂ ਲਿਆ ਕਰ ਰਹੇ ਇਸ ਸਵਾਲ ਦਾ ਜਵਾਬ ਚਾਹੀਦਾ ਜੇ ਇਨਜਸਟਿਸ ਹੋਇਆ ਕੀ ਉਹਦਾ ਹੱਲ ਰੈਫਰੈਂਡਮ ਹੈ ਨਹੀਂ ਰੈਫਰੈਂਡਮ ਨਹੀਂ ਬਿਲਕੁਲ ਇਹ ਜਵਾਬ ਇਸ ਸਵਾਲ ਦਾ ਜਵਾਬ ਦਿਓ ਕੀ ਉਹਦਾ ਹੱਲ ਰੈਫਰੈਂਡਮ ਹੈ ਮੈਂ ਦੇ ਰਿਹਾ ਜੀ ਤੁਸੀਂ ਜੇ ਸੁਣੋਗੇ ਨਾ ਤੁਹਾਨੂੰ ਸਾਰੀਆਂ ਗੱਲਾਂ ਸਮਝ ਆ ਜਾਣਗੀਆਂ ਬਿਲਕੁਲ ਦੇਖੋ ਇੱਕ ਮਿੰਟ ਆਪਣੀ ਕਾਂਗਰਸ ਮੇ ਰੁਕ ਜਾਓ ਨਹੀਂ ਇੱਕ ਮਿੰਟ ਰੁਕ ਜਾਓ ਤਾਂ ਸਕਾਟਲੈਂਡ ਦਾ ਨਾਮ ਕਿਉਂ ਲਿਆ ਗਿਆ ਖੈਰ ਇਹਨੇ ਉਹ ਮੈਨੂੰ ਦੋਨੋਂ ਜਵਾਬ ਲੈ ਰਹੇ ਤੇ ਕਿਊਬਿਕ ਤੇ ਸਕਾਟਲੈਂਡ ਦਾ ਜਵਾਬ ਲੈ ਰਹੇ ਕੇਪੀ ਸਿੰਘ ਉਹਦਾ ਕੰਟੈਕਸਟ ਦੇਖਣ ਲਈ ਕਿਉਂ ਲਿਆ ਜੀ ਦੇਖੋ ਉਸ ਮਾੜੇ ਦੌਰ ਦੇ ਵਿੱਚ ਉਸ ਹਾਲਾਤ ਦੇ ਵਿੱਚ ਕਈਆਂ ਦੇ ਘਰ ਉੱਜੜ ਗਏ ਕਈਆਂ ਦੇ ਜਵਾਨ ਪੁੱਤ ਮਾਰੇ ਗਏ ਬਹੁਤ ਤਰਾਸਦੀ ਚੱਲੀ ਉਸ ਦੁਖਾਂਤ ਤੋਂ ਪੈਦਾ ਹੋਏ ਕਈ ਸਾਡੇ ਪੰਜਾਬੀ ਭਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ ਆ ਉੱਥੇ ਉਹ ਚਲੇ ਗਏ ਅੱਜ ਵੀ ਪਰ ਉਹ ਜਿਹੜੇ ਜ਼ਖਮ ਅੱਲੇ ਨੇ ਉਹਨਾਂ ਤੇ ਮੱਲਮ ਲਾਉਣ ਦੀ ਲੋੜ ਆ 34 ਸਾਲ ਬੀਤ ਗਏ ਆ ਸਾਨੂੰ ਉਹ ਜਿਹੜਾ ਜੈਨੋਸਾਈਡ ਹੋਇਆ ਸੀਗਾ ਜਿਹੜਾ ਕਤਲੇਆਮ ਹੋਇਆ ਸੀਗਾ ਸਿੱਖ ਨਸਲਕੁਸ਼ੀ ਹੋਈ ਸੀ ਉਹਦਾ ਜਸਟਿਸ ਨਹੀਂ ਮਿਲਿਆ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੀਆਂ ਕਲੋਜ਼ਰ ਰਿਪੋਰਟਾਂ ਫਾਈਲ ਕੀਤੀਆਂ ਤੁਸੀਂ ਸਿੱਖ ਫੋਰ ਜਸਟਿਸ ਨੂੰ ਸਪੋਰਟ ਕਰਦੇ ਹੋ ਸਿੱਖ ਫੋਰਸ ਜਸਟਿਸ ਨੂੰ ਸਪੋਰਟ ਕਰੀਏ ਨਾ ਕਰੀਏ ਨਾ ਕਰਦੇ ਹੋ ਕਿ ਨਹੀਂ ਕਰਦੇ ਮੈਂ ਬੜਾ ਸਿੱਧਾ ਸਵਾਲ ਕਰਦਾ ਮੈਂ ਹੋਰ ਗੱਲ ਨਹੀਂ ਕਰਦਾ ਲੈਟ ਮੀ ਸਬਮਿਟ ਸਰ ਚਾਹੇ ਕੋਈ ਹੋਰ ਵੀ ਆਰਗੇਨਾਈਜੇਸ਼ਨ ਹੁੰਦੀ ਜਿਹੜੀ ਜਸਟਿਸ ਦੀ ਗੱਲ ਕਰਦੀ ਆ ਥਰੂ ਆਊਟ ਵਰਲਡ ਚਾਹੇ ਉਹ ਐਮਨੈਸਟੀ ਇੰਡੀਆ ਹੋਵੇ ਚਾਹੇ ਕੋਈ ਵੀ ਹੋਵੇ ਆਮ ਆਦਮੀ ਪਾਰਟੀ ਸਿੱਖ ਫੋਰ ਜਸਟਿਸ ਨੂੰ ਸਪੋਰਟ ਕਰਦੀ ਹੈ ਸਿੱਖ ਫੋਰ ਜਸਟਿਸ ਦਾ ਮਤਲਬ ਨਹੀਂ ਮਤਲਬ ਇਸ਼ੂ ਦਾ ਵਾ ਮਤਲਬ ਉਹ ਇਨਜਸਟਿਸ ਦਾ ਅਸੀਂ ਚਾਹੁੰਦੇ ਜਸਟਿਸ ਹੋਵੇ ਇੱਕ ਮਿਨੋਰਟੀ ਆ ਤੁਸੀਂ ਉਹ ਸਾਰਾ ਕੁਝ ਐਡਾ ਵੱਡਾ ਦੇਸ਼ ਆ ਜਸਟਿਸ ਪ੍ਰੋਵਾਈਡ ਕਰ ਦਿਓ ਅਜਿਹੀਆਂ ਗੱਲਾਂ ਹੀ ਨਾ ਉੱਠਣਗੀਆਂ ਬਾਟ ਸਾਹਿਬ ਹਾਂਜੀ ਸਿੱਖ ਫੋਰ ਜਸਟਿਸ ਨੂੰ ਕੌਣ ਸਪੋਰਟ ਕਰਦਾ ਫਿਰ ਦੇਖੋ ਜੀ ਬੜਾ ਸਾਫ ਹੀ ਹੈ ਸਾਫ ਜਿਹੜੀ ਗੱਲ ਲੱਗਦੀ ਹੈ ਕਿ ਕੁਝ ਸਾਡੇ ਐਲੀਮੈਂਟ ਵੀ ਜਿਹੜੇ ਪੰਜਾਬ ਦੇ ਵਿੱਚੋਂ ਆ ਜਿਸ ਤਰੀਕੇ ਨਾਲ ਆਪਣੀ ਡਿਸਕਸ਼ਨ ਦੇ ਵਿੱਚੋਂ ਵੀ ਨਿਕਲਿਆ ਕਿ ਉਹ ਕੋਈ ਸਾਫ਼ ਜਵਾਬ ਨਹੀਂ ਦੇਣਾ ਚਾਹੁੰਦੇ ਕਿ ਹਾਂ ਇਹ ਜੋ ਕਰ ਰਹੇ ਆ ਗਲਤ ਇਹ ਦੇਸ਼ ਵਿਰੋਧੀ ਹੈ ਇਹ ਸਾਡੇ ਕਾਨੂੰਨ ਦੇ ਖਿਲਾਫ਼ ਹੈ ਇਹ ਸਾਡੇ ਪੰਜਾਬੀਆਂ ਦੇ ਈਵਨ ਸਿੱਖਾਂ ਦੇ ਹਿੱਤਾਂ ਦੇ ਵੀ ਖਿਲਾਫ਼ ਹੈ ਜਿਹੜਾ ਇਹ 2020 ਆ ਇਹ ਸਿਰਫ ਜਿਹੜਾ ਵਾ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਭਾਵਨਾਵਾਂ ਦੇ ਨਾਲ ਖਿਲਵਾੜ ਕਰ ਰਹੇ ਨੇ ਬਾਹਰ ਲੋਕ ਜਿਹੜੇ ਬੈਠੇ ਨੇ ਪੈਸੇ ਦੇ ਨਾਂ ਦੇ ਉੱਤੇ ਡਾਲਰ ਇਕੱਠੇ ਕਰਕੇ ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਇਹਦੀ ਕੋਈ ਕਾਨੂੰਨੀ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਕੋਈ ਵੈਲਿਊ ਸਵਾਲ ਤੇ ਅੱਗੇ ਹਾਂਜੀ ਕਾਨੂੰਨ ਤੇ ਥੋੜਾ ਬਟ ਇੱਕ ਮਿੰਟ ਇਹ ਸਿਆਸਤ ਕਹਿੰਦੀ ਹੈ ਕਿ ਕੁਝ ਲੋਕ ਆ ਜਿਹੜਾ ਇਹ ਕੁਝ ਹੁੰਦੇ ਆ ਇਹ ਕੁਝ ਲੋਕਾਂ ਤੇ ਫਿਰ ਸਿਆਸਤ ਕਿਉਂ ਤੱਕ ਜਾਂਦੀ ਹੈ ਕਿਉਂਕਿ ਇਸ਼ੂ ਜਿਹੜਾ ਬੜਾ ਸੈਂਸਿਟਿਵ ਹੈ ਇਸ਼ੂ ਇਹ ਬਹੁਤ ਸੈਂਸਿਟਿਵ ਹੈ ਦੇਖੋ ਜੀ ਕਿ ਆਪ ਵਾਲੇ ਬੈਠੇ ਨੇ ਜ਼ਿਆਦਾ ਇਹ ਜਾਣਦੇ ਨੇ ਪਰ ਜੋ ਜਿਹੜਾ ਜਨਰਲ ਜਿਹੜਾ ਇੰਪਰੈਸ਼ਨ ਹੈ ਪੰਜਾਬ ਦੇ ਵਿੱਚ ਜੋ ਅਖਬਾਰਾਂ 'ਚ ਵੀ ਆਇਆ ਸਾਰੇ ਆਪਾਂ ਸਮਝਦੇ ਹਾਂ ਉਹ ਇਹ ਹੈ ਕਿ ਜੇ ਸਭ ਤੋਂ ਵੱਧ ਆਪ ਨੂੰ ਸੱਟ ਪਈ ਤਾਂ ਉਹ ਇਸ ਗੱਲ ਤੋਂ ਪਈ ਕਿ ਲੋਕਾਂ ਦੇ ਵਿੱਚ ਇੱਕ ਇਹ ਮੈਸੇਜ ਗਿਆ ਕਿ ਇਹ ਜਿਹੜੇ ਆ ਮਿਲੀਟੈਂਟਸ ਦੇ ਨਾਲ ਆ ਜਾਂ ਉਹਨਾਂ ਨਾਲ ਹਮਦਰਦੀਆਂ ਰੱਖਦੇ ਆ ਉਹਨਾਂ ਦੇ ਘਰੇ ਜਾ ਰਹੇ ਆ ਜੀ ਇਸੇ ਗੱਲ ਦਾ ਉਹਨਾਂ ਦੇ ਘਰਾਂ ਬਿਲਕੁਲ ਉਸ ਤੇ ਸਪੈਸ਼ਲ ਮੁਰਗੇ ਦੇ ਘਰਾਂ ਦੇ ਵਿੱਚ ਰਹਿੰਦੇ ਸਪੈਸ਼ਲ ਡਿਬੇਟ ਰੱਖ ਰੋ ਬੇਜੀ ਸਿੰਘ ਜੀ ਮੈਂ ਉੱਥੋਂ ਦਾ ਉਹ ਬੰਦੇ ਦੇ ਝੂਠਾ ਕੇਸ ਸੀ 83 ਚ ਬਰੀ ਹੋ ਗਿਆ ਸੀ ਜੋ ਵੀ ਮੈਂ ਇੰਪਰੈਸ਼ਨ ਦੀ ਗੱਲ ਨੇ ਜਾਨਾ ਗੱਲ ਸੁਣ ਲਓ ਗੱਲ ਸੁਣ ਲਓ ਇੰਪਰੈਸ਼ਨ ਦੀ ਜਿਹੜੀ ਇੰਪਰੈਸ਼ਨ ਬਿਲਕੁਲ ਇਹ ਪੈਸਾ ਪੈਸਾ ਜਿਹੜਾ ਵਾ ਉੱਥੋਂ ਆਉਂਦਾ ਸੀ ਸਾਰਾ ਕੁਝ ਸੀ ਔਰ ਉਹਦੇ ਮੁਤਾਬਕ ਜਿਹੜਾ ਇਹ ਸਾਰੀ ਸਟ੍ਰੈਟਜੀ ਉਹਨਾਂ ਦੀ ਹੋਈ ਜਿਹੜੀ ਪੰਜਾਬ ਦੇ ਵਿੱਚੋਂ ਜਿਹੜਾ ਸੀ ਬਹੁਤ ਨੁਕਸਾਨ ਇਹਨਾਂ ਨੂੰ ਹੋਇਆ ਇਹ ਜ਼ਰੂਰ ਹੈ ਕਿ ਜੋ ਪੰਜਾਬ ਦੇ ਵਿੱਚ 15 ਸਾਲ ਕਾਲੇ ਦਿਨ ਰਹੇ ਨੇ ਪੰਜਾਬ ਦਾ ਕੋਈ ਵੀ ਅਮਨ ਪਸੰਦ ਸ਼ਹਿਰੀ ਜਿਹੜਾ ਵਾ ਉਹ ਉਹਨਾਂ ਦਿਨਾਂ ਵੱਲ ਵਾਪਸ ਨਹੀਂ ਜਾ ਰਿਹਾ ਕਿੰਨੀਆਂ ਜਿਹੜੀਆਂ ਪੰਜਾਬ ਨਾਲ ਅਨਿਆਇ ਹੋਇਆ ਕਿੰਨਾ ਨਹੀਂ ਹੋ ਰਿਹਾ ਤੁਸੀਂ ਇਸ ਤੇ ਡਿਸਕਸ ਜਿਹੜਾ ਹੋ ਸਕਦਾ ਖੈਰਾ ਦੇ ਦੋ ਬਿਆਨ ਸੁਣੇ ਇੱਕ ਪਹਿਲਾਂ ਸੁਣਿਆ ਇੱਕ ਤੁਸੀਂ ਬਾਅਦ ਸੁਣਿਆ ਇਸ ਪੂਰੇ ਬਿਆਨ ਦੇ ਵਿੱਚ ਕਿ ਸੁਖਪਾਲ ਸਿੰਘ ਖਹਿਰਾ ਤੇ ਦੇਸ਼ ਦਰੋਹ ਦਾ ਕੇਸ ਬੰਦਾ ਇੱਕ ਵਕੀਲ ਦੀ ਹੈ ਇੱਕ ਵਕੀਲ ਦੀ ਹੈ ਮੈਂ ਲੈ ਲਿਓ ਜੀ ਤੁਸੀਂ ਤੁਹਾਡੇ ਟਾਈਮ ਹੈ ਸਰ ਜੋ ਉਹਨਾਂ ਦਾ ਬਿਆਨ ਇਹ ਆਇਆ ਜਾਂ ਉਸ ਤੋਂ ਬਾਅਦ ਵੀ ਉਹਨਾਂ ਦੇ ਵੱਖਰੇ ਵੱਖਰੇ ਜਿਹੜੇ ਬਿਆਨ ਆਏ ਆ ਉਹਦੇ ਤੋਂ ਜਿਹੜਾ ਇਹ ਬਿਲਕੁਲ ਸਾਫ਼ ਹੈ ਕਿ ਉਹਨਾਂ ਦੀਆਂ ਹਮਦਰਦੀਆਂ ਜਿਹੜੀਆਂ ਅੰਦਰੋਂ ਬੰਦਾ ਜ਼ਰੂਰ ਦੇਸ਼ ਦਰੋਹ ਦਾ ਕੇਸ ਬੰਦਾ ਉਹਨਾਂ ਤੇ ਦੇਸ਼ ਦਰੋਹ ਦਾ ਕੇਸ ਬੰਦਾ ਬਣਦਾ ਹੈ ਦੇਸ਼ ਦਰੋਹ ਦਾ ਕੇਸ ਬੰਦਾ ਕੇਸ ਬਣਾਉਣਾ ਜਾਂ ਨਾ ਬਣਾਉਣਾ ਇਹ ਤਾਂ ਦੇਖੋ ਜੀ ਪੁਲਿਸ ਜਾਂ ਇਨਵੈਸਟੀਗੇਸ਼ਨ ਦਾ ਗੱਲ ਕੰਮ ਹੈ ਪਰ ਉਹ ਜ਼ਰੂਰ ਉਹਨਾਂ ਦੀ ਇੱਕ ਜਿਹੜਾ ਇਸ਼ਾਰਾ ਜਿਹੜਾ ਵਾ ਉਹ ਜ਼ਰੂਰ ਜਾ ਰਿਹਾ ਕਿ ਇਸ਼ਾਰਾ ਹਮਾਇਤ ਵਾਲਾ ਹਮਾਇਤ ਵਾਲਾ ਜਿਹੜਾ ਬ੍ਰੇਕ ਲੈਣੇ ਆਪਾਂ ਤੇ ਵਾਪਸ ਆਵਾਂਗੇ ਹੋਰ ਸਵਾਲ ਹੋਣਗੇ ਜ਼ਰੂਰ ਕਿਉਂਕਿ ਮਾਮਲਾ ਜਿਹੜਾ ਬਹੁਤ ਸੰਜੀਦਾ ਹੈਗਾ ਤੇ ਸੰਜੀਦਾ ਮਾਮਲਾ ਤੇ ਬਹਿਸ ਕਰਨੀ ਬਣਦੀ ਹੈ ਰੈਫਰੈਂਡਮ ਤੇ ਰਾਜਨੀਤੀ ਦਾ
ਬਰਾਡਰ ਜਿਹੜਾ ਦੇਸ਼ ਦਾ ਜਿਹੜਾ ਇੰਟਰਸਟ ਹੈ ਉਹਨੂੰ ਇਗਨੋਰ ਕਰਕੇ ਆਪਣੀ ਪਾਰਟੀ ਦਾ ਜਾਂ ਆਪਣਾ ਇੰਟਰਸਟ ਕਈ ਵਾਰ ਸਾਹਮਣੇ ਜਿਹੜਾ ਸਾਡੇ ਆ ਜਾਂਦਾ ਜਿਹੜੀ ਕਿ ਕਨਫਾਰਚੂਨੇਟ ਨੂੰ ਮਿਲਦਾ ਇਸ ਮੁੱਦੇ ਤੇ ਕੁਝ ਗੱਲ ਕਰਕੇ ਮਿਲਦਾ ਕੁਝ ਆਫਕੋਰਸ ਜੇ ਨਹੀਂ ਮਿਲਦਾ ਹੁੰਦਾ ਤੇ ਐਸ ਪੀ ਕੇ ਦੇ ਨਾਲ ਜਿਹੜਾ ਵਾ ਉਹ ਕੀ ਮਿਲਦਾ ਕੀ ਬਾਟ ਸਾਹਿਬ ਪਤਾ ਨਹੀਂ ਕਿੰਨਾ ਮਿਲੇ ਜਾਂ ਨਾ ਮਿਲੇ ਪਰ ਇੱਕ ਕੋਸ਼ਿਸ਼ ਜ਼ਰੂਰ ਹੈ ਕਿ ਮੈਂ ਕੁਝ ਇੱਕ ਖਾਸ ਜਿਹੜਾ ਸੈਕਸ਼ਨ ਆ ਉਹਨਾਂ ਦੀਆਂ ਹਮਦਰਦੀਆਂ ਜਿੱਤ ਸਕਾਂ ਜਾਂ ਇੱਕ ਜਿਹੜਾ ਸੈਕਸ਼ਨ ਬਾਹਰ ਬੈਠਾ ਹੈ ਜਿਹੜਾ ਜਿਹੜਾ ਇਸ ਚੀਜ਼ ਦੇ ਨਾਲ ਲੱਗ ਰਿਹਾ ਕਿ ਖੜ ਰਿਹਾ ਉਹਨਾਂ ਦੀਆਂ ਹਮਦਰਦੀਆਂ ਲੈ ਸਕਾਂ ਜਾਂ ਹੋਰ ਜਿਹੜਾ ਵਾ ਪੈਸਾ ਉੱਥੋਂ ਆਉਂਦਾ ਹੈ ਜਾਂ ਕੋਈ ਵੀ ਹੋਵੇ ਪਰ ਇੱਕ ਕੋਸ਼ਿਸ਼ ਜ਼ਰੂਰ ਇਸ ਚੀਜ਼ ਦੀ ਹੈ ਜਿਹੜੀ ਕਿ ਮੈਂ ਸਮਝਦਾ ਅਵੋਇਡ ਕੀਤੀ ਜਾਣੀ ਚਾਹੀਦੀ ਹੈ ਖਾਸ ਕਰਕੇ ਖਹਿਰਾ ਸਾਹਿਬ ਵਰਗੇ ਵੱਲੋਂ ਜਿਹੜਾ ਕੈਬਨਿਟ ਦਾ ਰੈਂਕ ਹੈ ਮੇਨ ਆਪੋਜੀਸ਼ਨ ਆ ਉਨੇ ਹੀ ਜ਼ਿੰਮੇਵਾਰ ਨੇ ਜਿੰਨੀ ਗੌਰਮੈਂਟ ਆ ਅਤੇ ਇਹੋ ਜਿਹਾ ਉਹਨਾਂ ਵੱਲੋਂ ਜਿਹੜਾ ਇਹੋ ਜਿਹਾ ਕਦਮ ਚੁੱਕਣਾ ਜਿਹੜਾ ਪੰਜਾਬ ਦੇ ਹਾਲਾਤਾਂ ਨੂੰ ਥੋੜ੍ਹਾ ਬਹੁਤਾ ਵੀ ਖਰਾਬ ਕਰਦਾ ਹੋਵੇ ਜਾਂ ਉਸ ਪਾਸੇ ਵੱਲ ਲਿਜਾਂਦਾ ਹੋਵੇ ਇਹ ਇੱਕ ਬਹੁਤ ਅਨਫਾਰਚੂਨੇਟ ਠੀਕ ਹੈ ਬਾਠ ਸਾਹਿਬ ਦਾ ਬੜਾ ਲੰਬਾ ਤਜਰਬਾ ਬੂਟਾ ਸਿੰਘ ਦਾ ਤੇ ਤਕਰੀਬਨ 3 ਦਾ ਹੱਕ ਹੈ ਤਜਰਬਾ ਹੋਊਗਾ ਬਾਠ ਸਾਹਿਬ ਨੇ ਆਪਦੇ ਤਜਰਬੇ ਆਧਾਰ ਤੇ ਕਿਹਾ ਕਿ ਜਿਹੜੀ ਹਮਦਰਦੀ ਸੁਖਪਾਲ ਸਿੰਘ ਖਹਿਰਾ ਨੇ ਜਿਤਾਈ ਹੈ ਹੋ ਸਕਦਾ ਹੈ ਕਿ ਉਹਨਾਂ ਤੇ ਕੇਸ ਦਰਜ ਕੀਤਾ ਜਾ ਸਕੇ ਕਿਉਂਕਿ ਜਿਹੜੀ ਉਹਦੀ ਵਰਡਿੰਗ ਹੈ ਜਿਹੜੀ ਬਾਠ ਸਾਹਿਬ ਨੇ ਸੁਣੀ ਹੈਗੀ ਹੈ ਉਸ ਦੇ ਆਧਾਰ ਤੇ ਉਹ ਗੱਲ ਕਹਿ ਰਹੇ ਹੈਗੇ ਬੂਟਾ ਸਿੰਘ ਬਰਾਗੀ ਖੁਦ ਵਕੀਲ ਹੈਗੇ ਆ ਬੂਟਾ ਸਿੰਘ ਬਰਾਗੀ ਇਸ ਤੇ ਕੀ ਕਹਿਣਾ ਚਾਹੁੰਦੇ ਕੇਪੀ ਸਿੰਘ ਜੀ ਮੈਂ ਦੇਖੋ ਲੀਗਲ ਡਿਬੇਟ ਵਿੱਚ ਨਹੀਂ ਬਾਠ ਸਾਹਿਬ ਨਾਲ ਪੈਣਾ ਚਾਹੁੰਦਾ ਕਿਉਂਕਿ ਉਹ ਸੀਨੀਅਰ ਨੇ ਮੈਥੋਂ ਮੈਂ ਇਹਨਾਂ ਦੀ ਰਿਸਪੈਕਟ ਕਰਦਾ ਮੈਂ ਇਹਨਾਂ ਨੂੰ ਬਾਅਦ ਇੱਕੋ ਹੀ ਅਰਜ਼ ਕਰਦਾ ਬਲਵੰਤ ਸਿੰਘ ਵਰਸਿਸ ਸਟੇਟ ਆਫ ਪੰਜਾਬ ਸੁਪਰੀਮ ਕੋਰਟ ਦਾ 1995 ਦੀ ਜਜਮੈਂਟ ਆ ਕਾਇੰਡਲੀ ਤੁਸੀਂ ਉਹ ਪੜ੍ਹ ਲਿਓ ਅਤੇ ਆਪਾਂ ਨੂੰ ਉਦੋਂ 124 ਸੈਕਸ਼ਨ ਜਿਹੜਾ ਆਪਣਾ ਹੈਗਾ ਅਤੇ ਫੰਡਾਮੈਂਟਲ ਰਾਈਟ 19 ਇਸੇ ਦੀ ਇੰਟਰਪ੍ਰੀਟੇਸ਼ਨ ਆ ਵੀ ਕਿੱਥੇ ਹੋ ਸਕਦਾ ਕਿੱਥੇ ਦਰਜ ਨਹੀਂ ਹੋ ਸਕਦਾ ਬੜੀਆਂ ਬਰੀਕੀ ਦੀਆਂ ਗੱਲਾਂ ਵਟਸਐਪ ਵੀ ਇਸ ਚੀਜ਼ ਨਾਲ ਸਮਝਦੇ ਆ ਐਜ਼ ਪਰ ਮਾਈ ਨੌਲੇਜ ਤੁਸੀਂ ਨਹੀਂ ਹੋ ਸਕਦਾ ਤੁਸੀਂ ਇਸ ਨੂੰ ਸੁਖਪਾਲ ਸਿੰਘ ਖਹਿਰਾ ਦੀ ਫਰੀਡਮ ਆਫ ਸਪੀਚ ਨਾਲ ਜੋੜ ਰਹੇ ਹੋ ਐਕਸਪ੍ਰੈਸ਼ਨ ਨਾਲ ਜੋੜ ਰਿਹਾ ਸਰ ਸਪੀਚ ਨਾਲ ਨਹੀਂ ਅੱਛਾ ਐਕਸਪ੍ਰੈਸ਼ਨ ਨਾਲ ਜੋੜ ਰਹੇ ਹੋ ਉਹ ਆਪ ਦਾ ਦੇਖੋ ਇੱਕ ਵਕੀਲ ਦੇ ਤੌਰ ਤੇ ਮੈਂ ਤੁਹਾਨੂੰ ਪੁੱਛ ਰਿਹਾ ਮੈਂ ਵਕੀਲ ਦੇ ਤੌਰ ਤੇ ਮੇਰਾ ਇਹੀ ਲੀਗਲ ਪੁਆਇੰਟ ਆ ਵੀ ਪਰਚਾ ਜਾਂ ਕੋਈ ਕੇਸ ਨਹੀਂ ਬਣਦਾ ਬਾਕੀ ਕੇਪੀ ਸਿੰਘ ਜੀ ਅੱਜ ਉਹਨਾਂ ਨੇ ਵੀ ਬੜੇ ਦਲੇਰਾਨਾ ਢੰਗ ਦੇ ਨਾਲ ਕਹਿਤਾ ਜੇ ਕੈਪਟਨ ਅਮਰਿੰਦਰ ਸਿੰਘ ਇਨਵੈਸਟੀਗੇਸ਼ਨ ਕੁਛ ਵੀ ਕਰਾ ਦੇਣ ਜੇ ਮੇਰੇ ਅਗੇਂਸਟ ਕੁਛ ਇਹੋ ਜਿਹਾ ਨਿਕਲਦਾ ਤਾਂ ਉਹ ਕੇਸ ਦਰਜ ਕਰਾ ਦੇਣ ਠੀਕ ਹੈ ਨਾ ਜੀ ਸੈਕੰਡਲੀ ਜਿੱਥੋਂ ਤੱਕ ਗੱਲ ਆਈ ਆ ਵਾਰੀ ਵਾਰੀ ਵੀ ਡਾਲਰ ਇਕੱਠੇ ਕਰਨ ਪੈਸੇ ਉਹ ਬਾਠ ਸਾਹਿਬ ਦੀ ਮੁਖਾਰਬਿੰਦ 'ਚੋਂ ਵੀ ਉਹ ਸ਼ਬਦ ਨਿਕਲੇ ਨੇ ਮੈਂ ਬੇਨਤੀ ਕਰਦਾ ਬੀਜੇਪੀ ਵਾਲਿਆਂ ਨੂੰ ਇਨਵੈਸਟੀਗੇਸ਼ਨ ਕਰਾ ਲੈਣ ਸਾਰੀਆਂ ਏਜੰਸੀਆਂ ਇਹਨਾਂ ਕੋਲ ਜੇ ਸਾਨੂੰ ਬਾਹਰੋਂ ਕੋਈ ਉਹੋ ਜਿਹੀ ਫੰਡਿੰਗ ਆਈ ਆ ਇਲੀਗਲ ਫੰਡਿੰਗ ਆਈ ਆ ਅਤੇ ਆਪਦੀ ਵੀ ਫੰਡਿੰਗ 'ਤੇ ਵੀ ਇੱਕ ਡਿਬੇਟ ਬਣਦੀ ਆ ਪਹਿਲਾਂ ਵੀ ਹੋ ਚੁੱਕੀ ਆ ਉਹ ਵੀ ਦੱਸ ਦੇਣ ਅਤੇ ਇਹ ਸਾਰਾ ਕੁਛ ਸਾਰਾ ਹੈਗਾ ਆਪਾਂ ਐਵੇਂ ਬਾਕੀ ਜਿੱਥੇ ਤੱਕ ਪੋਲੀਟੀਕਲੀ ਗੱਲ ਆ ਹਾਂ ਸਾਨੂੰ ਇਸ ਚੀਜ਼ ਦਾ ਕੇਪੀ ਸਿੰਘ ਜੀ ਨੁਕਸਾਨ ਹੋਇਆ ਆਪਣੇ ਵਿਧਾਨ ਸਭਾ ਦੀਆਂ ਇਲੈਕਸ਼ਨ 'ਚ ਕਿਉਂਕਿ ਵਿਰੋਧੀ ਪਾਰਟੀਆਂ ਕੋਲ ਹੋਰ ਕੋਈ ਸਾਡੇ ਅਗੇਂਸਟ ਮੁੱਦਾ ਨਹੀਂ ਸੀ ਉਹ ਇਹਨਾਂ ਨੂੰ ਪਤਾ ਸੀ ਕਿ ਵੀ ਪੰਜਾਬੀਆਂ ਦੇ ਜ਼ਖਮ ਕਿੱਥੇ ਨੇ ਇਹਨਾਂ ਨੂੰ ਵਿੱਚ ਨਾ ਬੋਲੋ ਮੈਂ ਫਿਰ ਬੋਲਣ ਨਹੀਂ ਦਊਂਗਾ ਸਬਰ ਰੱਖਿਆ ਕਰੀਏ ਕਿਗਰਾ ਸਾਹਿਬ ਇਹਨਾਂ ਨੇ ਉਹਨਾਂ ਨੂੰ ਖਰੀਦਿਆ ਅਤੇ ਉਹ ਜ਼ਖਮਾਂ 'ਤੇ ਲੂਣ ਭੁਗਤਿਆ ਪ੍ਰੋਪੋਗੰਡਾ ਕਰਕੇ ਸਾਨੂੰ ਕਿਤੇ ਨਾ ਕਿਤੇ ਉਸ ਲੇਨ ਦੇ ਵਿੱਚ ਲੈਣਾ ਜਿਹਨੂੰ ਆਮ ਆਦਮੀ ਪਾਰਟੀ ਨੂੰ ਪ੍ਰੋਪੋਗੰਡਾ ਕਰਕੇ ਉਹ ਸਾਰਾ ਕੁਝ ਜਿਹੜਾ ਸਾਨੂੰ ਉਸ ਹਾਰਡਕੋਰ ਨਾਲ ਜੋੜ ਕੇ ਸਾਨੂੰ ਉਹਦਾ ਨੁਕਸਾਨ ਹੋਇਆ ਤੇ ਅੱਜ ਵੀ ਇਹ ਉਸੇ ਢਾਕ 'ਚ ਨਰਦੇਵ ਸਿੰਘ ਆਖੜੀ ਬੜਾ ਸਵਾਲ ਸਿੱਧਾ ਹੈਗਾ ਕਿ ਬੂਟਾ ਸਿੰਘ ਬਰਾਗੀ ਹੋਰਾਂ ਨੇ ਗੱਲ ਕਹੀ ਹੈ ਕਿ ਤੁਸੀਂ ਵਾਰ ਵਾਰ ਸਵਾਲ ਚੁੱਕਦੇ ਹੋ ਕਿ ਇਹਨਾਂ ਨੂੰ ਵਿਦੇਸ਼ੀ ਫੰਡਿੰਗ ਹੁੰਦੀ ਹੈ ਠੀਕ ਹੈ ਤੁਹਾਡੀ ਸਹਿਯੋਗੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਤੁਸੀਂ ਉੱਥੇ ਸਹਿਯੋਗੀ ਹੋ ਸਰਕਾਰ ਦੇ ਵਿੱਚ ਵਾਲੇ ਤੁਸੀਂ ਇਹਨਾਂ ਦੀ ਜਾਂਚ ਕਰਾਓ ਨਾ ਬਿਲਕੁਲ ਨਾਲੇ ਆਪਦੇ ਵੀ ਫੰਡ ਦੱਸ ਦਿਓ ਸਾਰੇ ਜਣੇ ਦੇਖੋ ਗੱਲ ਇਹ ਹੈ ਜਿਸ ਪਾਰਟੀ ਨੂੰ ਬਾਹਰੋਂ ਫੰਡਿੰਗ ਹੁੰਦੀ ਹੈ ਉਹਦਾ ਲੇਖਾ ਜੋਖਾ ਲੋਕਾਂ ਦੀ ਕਚਹਿਰੀ 'ਚ ਹੋਣਾ ਚਾਹੀਦਾ ਤੁਸੀਂ ਦੱਸ ਦਿਓ ਸ਼੍ਰੋਮਣੀ ਅਕਾਲੀ ਦਲ ਕੋਲ ਜੇ ਫੰਡਿੰਗ ਕਰ ਰਹੇ ਮੈਂ ਚਾਵੇ ਦਾ ਵਿੱਚ ਸਾਡੇ ਵੀ ਭੱਜ ਰਹੀ ਆ ਤੁਸੀਂ ਸਾਰੀਆਂ ਪਾਰਟੀਆਂ ਦੱਸ ਦਿਓ ਨਰਿੰਦਰ ਸਿੰਘ ਆਖੀ ਦੇਖੋ ਸ਼੍ਰੋਮਣੀ ਅਕਾਲੀ ਦਲ ਰਜਿਸਟਰਡ ਪਾਰਟੀ ਹੈ ਪੋਲੀਟੀਕਲ ਪਾਰਟੀ ਜਿੰਨੇ ਫੰਡਿੰਗ ਉਹਦੇ ਅਕਾਊਂਟ 'ਚ ਹੁੰਦੇ ਆ ਉਹ ਬਕਾਇਦਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਉਹਦੀ ਸਾਰੀ ਜਾਂਦੀ ਹੈ ਜਾਣਕਾਰੀ ਕੋਈ ਪਾਰਟੀ ਕਿਸੇ ਪਾਰਟੀ ਦੀ ਫੰਡਿੰਗ ਬਾਰੇ ਜਾਣਕਾਰੀ ਆਰਟੀਆਈ ਜਾ ਕੇ ਲੈ ਸਕਦੀ ਹੈ ਆਰਟੀਆਈ ਲਾਗੂ ਸਰ ਡਿਸਕਲੋਜ਼ ਨਹੀਂ ਕਰਦੇ ਆਪਣੇ ਦੇਖੋ ਬਾਗੀ ਜੀ ਮੇਰੀ ਗੱਲ ਪੂਰੀ ਬਾਗੀ ਜੀ ਗੱਲ ਪੂਰੀ ਹੋ ਲੈਣ ਦਿਓ ਸਾਹਿਬ ਇੱਥੇ ਨਹੀਂ ਦੱਸ ਦੇਣਗੇ ਮੰਨੀ ਨਹੀਂ ਬੀਜੇਪੀ ਤੁਸੀਂ ਆਕੜੀ ਕਿਉਂ ਤੁਸੀਂ ਗੁੰਮਰਾਹ ਕਿਉਂ ਕਰ ਰਹੇ ਹੋ ਕਾਹਦਾ ਗੁੰਮਰਾਹ ਜੀ ਆਰਟੀਆਈ ਲਾਗੂ ਹੈ ਕਿ ਨਹੀਂ ਇਹ ਬੀਜੇਪੀ ਸਾਹਿਬ ਦੱਸ ਦੇਣ ਨਹੀਂ ਲਾਗੂ ਪੋਲੀਟੀਕਲ ਪਾਰਟੀਆਂ ਤੇ ਨਹੀਂ ਹੈ ਨਹੀਂ ਲਾਗੂ ਹਰਜੀਤ ਸਿੰਘ ਗਰੇਵਾਲ ਤੁਸੀਂ ਦੱਸ ਦਿੰਦੇ ਹੋ ਫੰਡਿੰਗ ਦਾ ਇਹਨਾਂ ਨੂੰ ਪੁੱਛਦੇ ਹੋ ਤੁਸੀਂ ਜੇ ਇਹਨਾਂ ਨੂੰ ਵਿਦੇਸ਼ੀ ਫੰਡਿੰਗ ਆਉਂਦੀ ਹੈ ਨਜਾਇਜ਼ ਫੰਡਿੰਗ ਤੁਸੀਂ ਗੱਲ ਕਹਿ ਰਹੇ ਹੋ ਇਹਨਾਂ ਆਉਣ ਦੀ ਤੁਸੀਂ ਇਹਨਾਂ ਦੀ ਜਾਂਚ ਕਰਾਓ ਤੇ ਆਪਦੇ ਵੀ ਸਾਰੇ ਰੱਖੋ ਨਾ ਟ੍ਰਾਂਸਪੇਰੈਂਸੀ ਰੱਖੋ ਸਾਡੇ ਤਾਂ ਜਾਂਚ ਟ੍ਰਾਂਸਪੇਰੈਂਸੀ ਹੈ ਪੂਰੀ 11 ਕਰੋੜ ਸਾਡੇ ਉਸ ਤੋਂ ਵੱਧ ਮੈਂਬਰ ਨੇ ਹਰ ਮੈਂਬਰ ਉਹਦੇ 'ਚ ਡੋਨੇਟ ਕਰਦਾ ਔਰ ਹਰ ਸਾਲ ਕਰਦੇ ਹਾਂ ਸਹਿਯੋਗ ਨਿਧੀ ਦੇ ਨਾਲ ਹੁਣ ਵੀ ਇਕੱਠੇ ਕਰ ਰਹੇ ਹਾਂ ਔਰ ਉਹ ਕਰਕੇ ਅਸੀਂ ਲਾਉਂਦੇ ਹਾਂ ਸਾਡੇ ਵਰਕਰ ਪਾਰਟੀ ਚਲਾਉਂਦੇ ਹਾਂ ਸਾਡੀ ਪਾਰਟੀ ਵਰਕਰ ਓਰੀਐਂਟਡ
ਬਰਗਾੜੀ ਕਾਂਡ ਦੀ ਹੁਣ ਇਹਨਾਂ ਨੇ ਗੱਲ ਕੀਤੀ ਹੈ, ਇਹਨਾਂ ਨੇ ਆਪਣੇ ਖਹਿਰਾ ਸਾਹਿਬ ਨੇ ਬਰਗਾੜੀ ਕਾਂਡ, ਇਹਨਾਂ ਦਾ ਪ੍ਰਧਾਨ ਕਿਉਂ ਨਹੀਂ ਗਿਆ? ਇੱਕ ਵਾਰੀ ਗਿਆ ਸੀ ਬਰਗਾੜੀ ਇਹਨਾਂ ਦਾ ਪ੍ਰਧਾਨ, ਉੱਥੇ ਜਲੂਸ ਉਹ ਨਿਕਲਿਆ ਸੀ ਗੱਲ ਹੀ ਛੱਡਦੇ, ਕਹਿੰਦਾ ਕਿੰਗਰੇ ਨੇ ਕਰਾਇਆ ਮੇਰੇ ਨਾਲ, ਇਹ ਅਖਬਾਰ 'ਚ ਬਿਆਨ ਸੀ ਉਹਨਾਂ ਦੇ ਪ੍ਰਧਾਨ ਦਾ, ਇਹਨਾਂ ਦੇ ਪ੍ਰਧਾਨ ਨੂੰ ਲੈ ਕੇ ਜਾਣਾ ਚਾਹੀਦਾ ਸੀ ਬਰਗਾੜੀ ਇਹਨਾਂ ਨੂੰ, ਖਹਿਰਾ ਸਾਹਿਬ ਇਕੱਲਾ ਕਿਉਂ ਗਏ ਉੱਥੇ? ਪ੍ਰਧਾਨ ਲੈ ਕੇ ਜਾਂਦੇ ਆਪਦਾ ਬਰਗਾੜੀ, ਜੇ ਉੱਥੇ ਦੱਸਣਾ ਸੀ ਤਾਂ ਪਾਰਟੀ ਨਾਲ ਖੜੀ ਹੈ ਉਹਨਾਂ ਦੀ, ਇਜ਼ ਇਟ ਪਾਰਟ ਆਫ ਡਿਬੇਟ? ਠੀਕ ਹੈ, ਦੂਜੀ ਗੱਲ ਜਿਹੜੀ ਹੈ, ਸਵਾਲ ਮਹੱਤਵਪੂਰਨ ਹੈ, ਦੂਜੀ ਗੱਲ ਦੇਖੋ ਕਿੱਧਰ ਜੋੜ ਲਈ ਗੱਲ, ਮੈਂ ਗੱਲ ਜੋੜੀ ਨਾ, ਉਹਨਾਂ ਨੇ ਕਿਹਾ ਖਹਿਰਾ ਸਾਹਿਬ ਨੇ ਕਿਹਾ ਬਰਗਾੜੀ ਦੇ ਵਿੱਚ ਉਹ ਹੋਇਆ ਫਲਾਨਾ, ਉਹਦਾ ਸਾਰੀਆਂ ਗੱਲਾਂ ਕਹੀਆਂ ਨਾ ਉਹਨੇ, ਤਾਂ ਆ ਕੇ 2020 ਹੋਇਆ, ਦੇਖੋ ਕੇਪੀ ਜੀ 34 ਸਾਲ ਦੇ ਇੰਜਸਟਿਸ ਦੀ ਗੱਲ, ਕੇਪੀ ਜੀ ਇੱਕ ਗੱਲ ਤਾਂ ਹੈ, ਉਹਦੇ 'ਚ ਇਹ ਵੀ ਗੱਲ ਕਹੀ ਹੈ ਉਹਨੇ ਬਰਗਾੜੀ ਵਾਲੀ ਦੀ, ਇੱਕ ਗੱਲ ਤਾਂ ਹੈ ਕੇਪੀ ਜੀ, ਸਾਹ ਸੁਖਪਾਲ ਸਿੰਘ ਖਹਿਰਾ ਨੂੰ ਕਿਉਂ ਵਾਰ-ਵਾਰ ਆ ਕੇ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਤੇ ਬਾਰ ਬਾਰ ਜਸਟੀਫਿਕੇਸ਼ਨ ਕਿਉਂ ਦੇ ਰਹੇ ਨੇ? ਮੈਂ ਕਹਿਣ ਲੱਗਾ ਸੀ ਜੇ ਉਹਨਾਂ ਨੇ ਕੋਈ ਗਲਤ ਸ਼ਬਦ ਵਰਤੋਂ ਨਹੀਂ ਕੀਤੀ 2020 ਰੈਫਰੈਂਡਮ ਦੇ, ਜੇ ਗਲਤ ਉਹਨਾਂ ਨੇ ਨਹੀਂ ਆਖਿਆ, ਕਿਉਂ ਸਪਸ਼ਟੀਕਰਨ ਦੇ ਰਹੇ? ਇਹਦਾ ਮਤਲਬ ਕੋਈ ਨਾ ਕੋਈ ਗੱਲ ਹੈ ਜਿਹੜੀ ਉਹਨਾਂ ਦੇ ਮੁਖਾਰਬਿੰਦ ਤੋਂ ਗਲਤ ਨਿਕਲ ਚੁੱਕੀ ਹੈ, ਉਹਨੂੰ ਜਸਟੀਫਾਈ ਕਰ ਰਹੇ ਹੈ ਉਹਨਾਂ ਦੇ ਆਪਣੇ ਪੈਨਲਿਸਟ ਦੇ ਵਿੱਚ, ਬਾਗੀ ਸਾਹਿਬ ਵੀ ਗੱਲ ਕਰ ਰਹੇ ਮੈਂ ਇੱਕ ਗੱਲ, ਜਲੰਧਰ ਪ੍ਰੈਸ ਕਾਨਫਰੰਸ ਕਰਕੇ ਸਾਰਾ ਕੁਝ ਦੱਸਦਾ, ਉਸ ਤੋਂ ਬਾਅਦ ਕੋਈ ਵੀ ਉਹ ਜਿਹੀ ਗੱਲ ਨਹੀਂ ਆਈ, ਕੇਸ ਕੋਈ ਹਵਾ ਤਾਂ ਹੈ ਕਿ ਨਹੀਂ ਉਹ ਤਾਂ ਉਹਨਾਂ ਨੇ ਮਹਿਸੂਸ ਕਰਦਾ, ਕੇਸ ਹਵਾ ਤਾਂ ਨਹੀਂ ਨਾ ਬਣਦਾ, ਇੱਕ ਵਾਰੀ ਇੱਕ ਵਾਰ ਜੇ ਕੇਸ ਬਣ ਸਕਦਾ ਸੀ। ਚਲੋ ਇਹ ਸਿਆਸਤ ਨੇ ਮੁੱਦਾ ਚੁੱਕਿਆ ਹੋਇਆ, ਮੈਂ ਤੁਹਾਡੀ ਗੱਲ ਕਰ ਲੈਣਾ ਫਿਰ ਤੁਸੀਂ ਬੰਦ ਕਰ ਦੋ ਨਾ, ਤੁਹਾਡੇ ਤਾਂ ਡਾਕਟਰ ਬਲਵੀਰ ਸਿੰਘ ਹਰੀ ਟਵੀਟ ਕਰਦੇ ਪਏ, 10:55 55 ਮਿੰਟ ਦਾ ਟਾਈਮ ਹੈ ਮੇਰੇ ਸਾਹਿਬ, ਤੁਸੀਂ ਦੇਖਿਆ ਵੀ ਹੋਊਗਾ, ਤੁਸੀਂ ਬੰਦ ਕਰੋ ਨਾ ਮੁੱਦਾ। ਸਮੁੱਚੀ ਪਾਰਟੀ ਵੱਲੋਂ ਮਾਫੀ ਮੰਗ ਰਿਹਾ, ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਇਸ ਇਸ਼ੂ ਤੇ ਮੈਂ ਬੋਲਣ ਲਈ ਸਮਰੱਥ ਨਹੀਂ, ਕਿਉਂਕਿ ਬਹੁਤ ਕੁਛ ਇਹੋ ਜਿਹਾ ਜਿਹੜਾ ਮੈਂ ਨਹੀਂ ਦੱਸ ਸਕਦਾ, ਇਹ ਨਹੀਂ ਹੋਣਾ ਚਾਹੀਦਾ ਸੀਗਾ। ਤੇ ਮੈਂ ਤਾਂ ਤੁਹਾਡੇ ਜੇ ਕਹਾਉਣਾ ਚਾਹੁੰਦੇ ਇੰਨਾ ਕਹਿ ਦੇਣਾ, ਜਿਵੇਂ ਸੁਖਪਾਲ ਸਿੰਘ ਖਹਿਰਾ ਬੀਂਗ ਓਪੋਜੀਸ਼ਨ ਲੀਡਰ, ਉਹਨਾਂ ਨੇ ਉਹ ਗੱਲ ਕਰਤੀ ਸੀ, ਤਾਂ ਬਲਵੀਰ ਸਿੰਘ ਨੂੰ ਸੋਸ਼ਲ ਮੀਡੀਆ 'ਚ ਨਹੀਂ ਆਉਣਾ ਚਾਹੀਦਾ ਸੀ, ਵੇਟ ਕਰਨੀ ਚਾਹੀਦੀ ਸੀਗੀ ਪਾਰਟੀ ਦੀ, ਪਹਿਲਾਂ ਮੀਟਿੰਗ ਸੱਦ ਲਈ ਤੇ ਉਦੋਂ ਬਾਅਦ ਉਹ ਕੁਛ ਵੀ ਕਰ ਲੈਂਦੇ। ਤੁਹਾਡੀ ਹੀ ਪਾਰਟੀ ਸੁਖਪਾਲ ਸਿੰਘ ਖਹਿਰਾ ਨੂੰ ਕਿਤੇ ਪਾਰਟੀ ਵਿੱਚੋਂ ਬਾਹਰ ਤਾਂ ਨਹੀਂ ਕੱਢਣਾ ਚਾਹੁੰਦੀ? ਨਹੀਂ ਸਰ, ਮੈਂ ਨਹੀਂ ਇਸ ਕੋਈ ਕਿਸੇ ਨੂੰ ਨਹੀਂ ਕੱਢਣਾ ਚਾਹੁੰਦੇ, ਸਾਰੇ ਅਸੀਂ ਇੱਕਾਂ ਜੀ, ਪੂਰੇ ਵਿਧਾਨ ਦਲ ਇੱਕਾ, ਕੋਈ ਉਹ ਜੀ ਗੱਲ ਇਹ ਨੂਰਾ ਕੁਸ਼ਤੀ ਆ, ਇਹ ਰਲੀ ਮਿਲੀ ਕੁਸ਼ਤੀ ਕਰ ਰਹੇ ਆ ਕਿਉਂਕਿ ਬਾਹਰੋਂ ਡਾਲਰ ਲੈਣੇ ਆ, ਇਸ ਲਈ ਇਹ ਮੁੱਦਾ ਬਣਾਇਆ ਜਾ ਰਿਹਾ, ਜਾਣ ਬੁੱਝ ਕੇ ਕੋਈ ਦੂਸਰਾ ਕੁਛ ਕਹਿੰਦਾ, ਨੂਰਾ ਦੂਸਰਾ ਵੀ ਤੁਸੀਂ ਰੈਫਰੀ ਬਣ ਜਾਓ ਨਾ, ਜਾਂਚ ਕਿਉਂ ਨਹੀਂ ਕਰਾਉਂਦੇ ਤੁਸੀਂ? ਹੋ ਜੂਗੀ ਜਾਂਚ, ਸਾਰਾ ਹੋ ਜੂਗਾ, 56 ਇੰਚ ਦਾ ਸੀਨਾ ਕਿੱਥੇ ਗਿਆ, 4 ਸਾਲ ਵੀ ਕੀ ਕਰਵਾ ਦੇਣਗੇ, 4 ਸਾਲ ਵੀ ਕੇ ਗਰੇਵਾਲ ਸਾਹਿਬ, ਮੈਂ ਤੁਹਾਡੇ ਕੁਛ ਵੀ ਨਹੀਂ ਹੋਇਆ ਸੋ ਤੋਂ, ਜਿਹੜੇ ਭਾਰਤ 'ਚ ਵਸਦੇ ਪੰਜਾਬੀ ਹੈ ਉਹ ਕੀ ਚਾਹੁੰਦੇ ਆ? ਸਾਰੇ ਪੰਜਾਬੀਆਂ ਦੀ ਮੈਂ ਗੱਲ ਕਰ ਰਿਹਾ, ਜਿਹੜੇ ਵਿਦੇਸ਼ਾਂ 'ਚ ਵਸਦੀ ਕੌਮ ਹੈ ਉਹ ਕੀ ਚਾਹੁੰਦੀ ਹੈਗੀ ਆ, ਉਹਨਾਂ ਦੀ ਗੱਲ ਕਿਉਂ ਨਹੀਂ ਕਰ ਰਹੀ ਹੈ ਸਿਆਸਤ? ਦੇਖੋ ਜੀ, ਮੈਂ ਅਮਰੀਕਾ, ਕੈਨੇਡਾ, ਇੰਗਲੈਂਡ ਸਾਰੇ ਮੈਨੂੰ ਜਾਣ ਦਾ ਮੌਕਾ ਮਿਲਿਆ, ਔਰ ਉਸ ਵੇਲੇ ਜਾਣ ਦਾ ਮੌਕਾ ਮਿਲਿਆ ਜਦੋਂ ਹਾਲਾਤ ਕਾਫੀ ਜਿਹੜੇ ਪੰਜਾਬ ਦੇ ਵਿੱਚ ਪੂਰੇ ਸ਼ਾਂਤਮਈ ਨਹੀਂ ਸੀ ਹੈ, ਔਰ ਪੰਜਾਬ ਦੇ ਵਿੱਚ ਵੀ ਜਿਹੜੇ ਉਹ ਦਿਨ ਅਸੀਂ ਆਪ ਹੰਡਾਏ ਨੇ ਕਾਲੇ ਦਿਨ, ਔਰ ਮੈਂ ਜੋ ਸਮਝਦਾ ਕਿ ਬਹੁਤ ਵੱਡਾ ਸੈਕਸ਼ਨ ਪੰਜਾਬੀਆਂ ਦਾ ਵੀ, ਸਿੱਖ ਭਾਈਚਾਰੇ ਦਾ ਵੀ, ਉਹ ਅਮਨ ਅਤੇ ਸ਼ਾਂਤੀ ਪੰਜਾਬ ਦੇ ਵਿੱਚ ਚਾਹੁੰਦਾ, ਪੰਜਾਬ ਦਾ ਵਿਕਾਸ ਚਾਹੁੰਦਾ, ਚਾਹੇ ਉਹ ਪੰਜਾਬ ਦੇ ਵਿੱਚ ਰਹਿੰਦਾ ਹੈ, ਚਾਹੇ ਹਿੰਦੁਸਤਾਨ ਦੇ ਕਿਸੇ ਸੂਬੇ 'ਚ ਰਹਿੰਦਾ ਹੈ, ਚਾਹੇ ਉਹ ਵੈਸਟਰਨ ਯੂਰਪ ਜਾਂ ਹੋਰ ਦੁਨੀਆਂ ਦੇ ਵਿੱਚ, ਜਿਹੜੇ ਇਹ ਰੈਫਰੈਂਡਮ ਦੀ ਗੱਲ ਕਰਦੇ ਹੈਗੇ ਆ, ਉਹ ਕੀ ਦਹਿਸ਼ਤਗਰਦ ਨੇ? ਇਹ ਜਿਹੜੇ ਰੈਫਰੈਂਡਮ ਦੀ ਗੱਲ ਕਰਨ ਵਾਲੇ ਆ ਨਾ ਜੀ, ਮੈਂ ਇਹਨੂੰ ਦਹਿਸ਼ਤਗਰਦ ਤਾਂ ਮੈਂ ਨਹੀਂ ਕਹਿ ਸਕਦਾ ਵੀ ਹੈ ਜਾਂ ਨਹੀਂ, ਪਰ ਇੰਡੀਆ ਦਾ ਮਾਹੌਲ ਕਿਵੇਂ ਖਰਾਬ ਕਰ, ਦੇਸ਼ ਵਿਰੋਧੀ ਜ਼ਰੂਰ ਹੈ, ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਦਹਿਸ਼ਤਗਰਦ ਦਾ ਮਤਲਬ ਹੈ ਕਿ ਜਿਹੜਾ ਸਿੱਧੇ ਤੌਰ ਦੇ ਉੱਤੇ ਮਤਲਬ ਜਿਹੜਾ ਵਾ ਵਾਇਲੈਂਸ ਦੇ ਵਿੱਚ ਇਨਵੋਲਵਡ ਹੈ, ਉਹ ਤਾਂ ਮੈਂ ਨਹੀਂ ਕਹਿ ਸਕਦਾ ਹੈ ਉਹਦੇ ਬਾਰੇ, ਪਰ ਦੇਸ਼ ਪੰਜਾਬ ਦਾ ਮਾਹੌਲ ਕਿਵੇਂ ਖਰਾਬ ਹੋ ਜੂਗਾ ਪੰਜਾਬ, ਕਿਉਂਕਿ ਮੈਂ ਉਹੀ, ਕਿਉਂਕਿ ਪੰਜਾਬ ਦੇ ਵਿੱਚ ਚਾਹੁੰਦੇ ਨੇ ਕਿ ਫਿਰ ਉਹੋ ਜਿਹੇ ਹਾਲਾਤ ਜਿਹੜੇ ਆ ਪੈਦਾ ਹੋਣ, ਅਨਰੈਸਟ ਪੈਦਾ ਹੋਵੇ, ਇੱਕ ਅਸ਼ਾਂਤੀ ਦਾ ਮਾਹੌਲ ਬਣੇ, ਇੱਕ ਫਿਰ ਜਿਹੜੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਲੰਮੇ ਸਮੇਂ ਤੱਕ ਕਿ ਭਰਾ ਮਾਰੂ ਜੰਗ ਕਰਵਾਈ ਜਾਵੇ, ਆਮ ਹਿੰਦੂਆਂ ਦੇ ਜਿਹੜੇ ਕਤਲ ਕਰਾ ਕੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਦਹਿਸ਼ਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਸੈਕਸ਼ਨ ਵੱਲੋਂ ਉਸ ਵੇਲੇ, ਉਹ ਹਾਲਾਤ ਜਿਹੜੇ ਆ ਦੁਬਾਰਾ ਜੇ ਆਉਣ ਪੰਜਾਬ ਦੇ ਵਿੱਚ ਸ਼ਾਂਤੀ ਹੋਵੇ ਤਾਂ ਹੀ ਜਿਹੜਾ ਉਹਨਾਂ ਦਾ ਮਨਸੂਬਾ ਪੂਰਾ ਹੋ ਸਕਦਾ। ਰੈਫਰੈਂਡਮ ਦੀ ਮੰਗ ਪੰਜਾਬ ਦੀ ਸ਼ਾਂਤੀ ਨੂੰ ਖਰਾਬ ਕਰਨਾ ਚਾਹੁੰਦੀ ਹੈ? ਆਫ ਕੋਰਸ, ਦੇਸ਼ ਦੇ ਰੈਫਰੈਂਡਮ ਕੀ ਕਹਿੰਦਾ ਹੈਗਾ, ਪਹਿਲਾਂ ਰੈਫਰੈਂਡਮ ਦੇ ਬਾਰੇ ਦੇਖੋ, ਰੈਫਰੈਂਡਮ ਕਹਿੰਦਾ ਕਿ ਪੰਜਾਬ ਨੇ ਜਿਹੜਾ, ਪੰਜਾਬ ਦੀ ਤਾਂ ਗੱਲ ਹੀ ਨਹੀਂ ਕਰਦੇ ਉਹ, ਜਿਹੜੇ ਰੈਫਰੈਂਡਮ ਨੂੰ ਖਹਿਰਾ ਸਾਹਿਬ ਨੇ ਕੋਟ ਕੀਤਾ ਹੈ ਕਿਊਬਿਕ ਦਾ ਅਤੇ ਸਕਾਟਲੈਂਡ ਦਾ, ਉਹ ਟੈਰੀਟੋਰੀਅਲ ਰੈਫਰੈਂਡਮ ਸੀ, ਉਹ ਕਿਸੇ ਧਰਮ ਦੇ ਪ੍ਰੋਟੈਸਟੈਂਟ ਜਾਂ ਕੈਥੋਲਿਕ ਦਾ ਰੈਫਰੈਂਡਮ ਨਹੀਂ ਸੀ, ਉਹ ਫ੍ਰੈਂਚ ਬੋਲਦੇ ਲੋਕਾਂ ਦਾ ਦੂਜਾ ਰੈਫਰੈਂਡਮ ਨਹੀਂ ਸੀ, ਦੈਟ ਵਾਜ਼ ਅ ਟੈਰੀਟੋਰੀਅਲ ਰੈਫਰੈਂਡਮ। ਜਿਹੜਾ ਇੱਥੇ ਰੈਫਰੈਂਡਮ ਚਾਹੁੰਦੇ ਨੇ ਉਹ ਕਹਿੰਦਾ ਕਿ ਸਿੱਖਾਂ ਨਾਲ ਧੱਕਾ ਹੋਇਆ, ਬਿਲਕੁਲ ਉਹ ਇਹ ਕਹਿੰਦੇ
ਪਾਰਟੀ ਨੂੰ ਸਪਸ਼ਟੀਕਰਨ ਪਹੁੰਚ ਚੁੱਕਿਆ ਸੁਖਪਾਲ ਸਿੰਘ ਖਹਿਰਾ ਦਾ? ਸਰ ਮੈਂ ਕਿਸੇ ਨੂੰ ਨਹੀਂ ਦਿੰਦਾ, ਇੱਕ ਮਿੰਟ ਹਰਦੀਪ ਕੰਗਰਾ ਮੈਨੂੰ ਜਵਾਬ ਲੈਣ ਦਿਓ। ਪਹੁੰਚ ਚੁੱਕਿਆ ਜੀ, ਪਹੁੰਚ ਚੁੱਕਿਆ, ਉਸ ਸਪਸ਼ਟੀਕਰਨ ਵਿੱਚ ਕੀ ਹੈ ਮੈਨੂੰ ਥੋੜ੍ਹਾ ਦੱਸ ਦਿਓ। ਮੈਨੂੰ ਸਰ ਇੰਨਾ ਨਹੀਂ ਪਤਾ ਡੈਪਥ ਦੇ ਵਿੱਚ, ਕਿਉਂਕਿ ਮੈਂ ਇੱਕ ਚੀਜ਼ ਜਿਹੜੀ ਵਕੀਲ ਸਾਹਿਬ ਨੇ ਛੇੜੀ ਆ, ਭਰਾ ਮਾਰੂ ਜੰਗ, ਸਾਰੇ ਪੰਜਾਬੀ ਉਸ ਤੋਂ ਦੁਖੀ ਨੇ ਵੀ ਉਹ ਕਾਲੇ ਦਿਨ ਨਾ ਆਉਣ। ਮੈਂ ਇੱਥੇ ਹੱਥ ਜੋੜ ਕੇ ਹਿੰਦੁਸਤਾਨ ਦੀ ਸਰਕਾਰ ਨੂੰ ਬੇਨਤੀ ਕਰਦਾ, ਜਿਵੇਂ ਉਸ ਟਾਈਮ USSR ਦੇ ਜਿਹੜੀ ਉਹ ਸੋਵੀਅਤ ਸੰਘ ਨੇ ਇੰਦਰਾ ਗਾਂਧੀ ਦਾ ਬ੍ਰੇਨ ਵਾਸ਼ ਕਰਕੇ ਇੱਥੇ ਕਿਤੇ ਨਾ ਕਿਤੇ ਹਰਿਮੰਦਰ ਸਾਹਿਬ 'ਤੇ ਅਟੈਕ ਕਰਾਇਆ ਸੀ। ਅੱਜ ਵੀ ਏਜੰਸੀਆਂ ਐਕਟਿਵ ਹੋਣ, ਜਿਹੜੇ ਵੀ ਭਰਾ ਮਾਰੂ ਜੰਗ ਚਾਹੁੰਦੇ ਨੇ, ਪੰਜਾਬ ਹਿੰਦੁਸਤਾਨ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਲਿਆਉਣ, ਸਜਾਵਾਂ ਦੇਣ, ਤਾਂ ਜੋ ਪੰਜਾਬ ਦਾ ਅਤੇ ਹਿੰਦੁਸਤਾਨ ਦਾ ਗੁਰਦਾਸਾ ਖਿੜਿਆ ਰਹਿ ਸਕੇ। ਠੀਕ ਹੈ, ਮੈਨੂੰ ਇੱਕ ਸਵਾਲ ਹੋਰ ਕਰਨਾ ਪਊਗਾ। ਵੈਸੇ ਤਾਂ ਡਿਬੇਟ ਦਾ ਟਾਈਮ ਖਤਮ ਹੋ ਗਿਆ ਸੀ। ਹਰਦੀਪ ਸਿੰਘ ਗਰਾ ਜਿਹੜਾ UK ਦੇ ਇੱਕ ਜੱਜ ਨੇ June 84 'ਤੇ ਬੋਲਿਆ ਹੈਗਾ ਕਿ ਸਾਰੀਆਂ ਫਾਈਲਾਂ ਜਨਤਕ ਕੀਤੀਆਂ ਜਾਣ, ਤੁਹਾਡੀ ਪਾਰਟੀ ਕੀ ਉਹਨਾਂ ਨੇ ਸਾਰੀਆਂ ਫਾਈਲਾਂ ਜਨਤਕ ਕਰਤੀਆਂ? ਤੁਸੀਂ ਕੀ ਤੁਹਾਡੀ ਪਾਰਟੀ ਕੀ ਕਹਿੰਦੀ, ਤੁਹਾਡੀ ਪਾਰਟੀ ਕੀ ਕਹਿੰਦੀ, ਇੱਥੇ ਹੋਣੇ ਚਾਹੀਦੀਆਂ ਕਿ ਨਹੀਂ ਹੋਣੇ ਚਾਹੀਦੀਆਂ? ਉਹ ਜੁਡੀਸ਼ੀਅਲ ਡਿਸੀਜਨ ਹੈ, ਇੱਥੇ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ? ਇੱਥੇ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ? ਜੁਡੀਸ਼ੀਅਲ ਫੈਸਲਾ ਕਰੇਗੀ, ਹੋਣੀਆਂ ਚਾਹੀਦੀਆਂ? ਇੱਥੇ ਕੌਣ ਮੰਗ ਕਰੂਗਾ? ਤੁਸੀਂ ਮੰਗ ਕਰਦੇ ਹੋ ਕਿ ਸਵਾਗਤ ਕਰਦੇ ਹੋ? UK ਦੇ ਜੱਜ ਦਾ ਸਵਾਗਤ ਕਰਦੇ ਹੋ ਤੁਸੀਂ ਕਿ ਨਹੀਂ? UK ਦੇ ਜੱਜ ਨੇ ਕਰਤੀ ਆ ਉਹਦਾ ਫੈਸਲਾ, ਤੁਸੀਂ ਸਵਾਗਤ ਕਰਦੇ ਹੋ ਕਿ ਨਹੀਂ ਕਰਦੇ? ਤੁਸੀਂ ਵੈਲਕਮ ਕਰਦੇ ਕਿ ਨਹੀਂ ਕਰਦੇ? ਜਦੋਂ ਇੱਕ ਵਾਰੀ ਫੈਸਲਾ ਨਹੀਂ ਕਰਨਗੇ, ਹਰਜੀਤ ਸਿੰਘ ਗਰੇਵਾਲ ਤੁਸੀਂ ਸਵਾਗਤ ਕਰਦੇ ਹੋ UK ਦੇ ਜੱਜ ਦਾ ਸਵਾਗਤ ਕਰਦੇ ਹੋ ਤੁਸੀਂ ਉਸ ਫੈਸਲੇ ਦਾ? ਤੁਸੀਂ ਸਵਾਗਤ ਕਰਦੇ ਹੋ ਕਿ ਨਹੀਂ ਕਰਦੇ? ਜਦੋਂ ਫੈਸਲਾ ਹੋ ਗਿਆ ਤੁਸੀਂ ਸਵਾਗਤ ਕਰਦੇ ਹੋ ਕਿ ਨਹੀਂ ਕਰਦੇ? ਤੁਹਾਡੇ ਸਵਾਗਤ ਨੂੰ ਅਸੀਂ ਕਰਦੇ ਹਾਂ, ਅਸੀਂ ਕਰਦੇ ਹਾਂ, ਇਹੀ ਵਜ੍ਹਾ ਸਿਆਸਤ ਕਨਫਿਊਜ਼ਨ ਚ ਹੈ। ਰੈਫਰੈਂਡਮ ਤੇ ਰਾਜਨੀਤੀ ਦਾ 2020 ਖੇਡਿਆ ਜਾ ਰਿਹਾ, ਤੁਸੀਂ ਇਹਨਾਂ ਨੂੰ ਖੁਦ ਸਮਝ ਲਓ। ਤੁਸੀਂ ਇਹ ਚਰਚਾ ਦੇਖ ਲਈ ਹੈਗੀ ਆ, ਇਸ 'ਤੇ ਫੈਸਲਾ ਤੁਸੀਂ ਕਰ ਰਹੇ, ਜਸ ਪੰਜਾਬੀ, ਜਸ TV, ਜਸ ਬ੍ਰੌਡਕਾਸਟਿੰਗ, ਇਸ ਪੂਰੇ ਪੈਨਲ ਦੇ ਨਾਲ ਕਿੰਨਾ ਸਹਿਮਤ ਹੈ, ਕਿੰਨਾ ਸਹਿਮਤ ਨਹੀਂ ਹੈਗਾ, ਇਹ ਸਵਾਲ ਵੱਖਰਾ ਹੈਗਾ, ਪਰ ਤੁਹਾਡੀ ਸਹਿਮਤੀ ਕਿੰਨੀ ਹੈਗੀ ਆ, ਸਵਾਲ ਇਹ ਬਹੁਤ ਵੱਡਾ ਹੈਗਾ। ਬਹੁਤ ਧੰਨਵਾਦ।